ਸਭ ਦਾ ਸਵਾਗਤ। ਅੱਜ ਆਪਾਂ ਗੱਲ ਕਰਾਂਗੇ ਕਿ ਰਿਸਪੈਕਟ ਹੈ ਜੇ ਰਿਸਪੈਕਟ ਕਿਸ ਤਰ੍ਹਾਂ ਸਾਡੀ ਸੁਸਾਇਟੀ 'ਚ ਰੋਲ ਪਲੇ ਕਰਦੀ ਹੈ ਸੁਸਾਇਟੀ ਨੂੰ ਅਪਗ੍ਰੇਡ ਕਰਨ ਵਾਸਤੇ ਅਤੇ ਲੋਕਾਂ ਦੀ ਜਿਹੜੀ ਪਰਸਨੈਲਿਟੀ ਆ ਆਪਾਂ ਉਸ ਨੂੰ ਕਿਸ ਤਰ੍ਹਾਂ ਅਪਗ੍ਰੇਡ ਕਰ ਸਕਦੇ ਹਾਂ। ਰਿਸਪੈਕਟ ਹੈ ਜਿਹੜਾ ਬਹੁਤ ਹੀ ਕੈਜੂਅਲ ਜਿਹਾ ਵਰਡ ਹੈ, ਮੀਨਜ਼ ਆਪਾਂ ਜੋ ਵੀ ਆਪਣਾ ਇਨਵਾਇਰਮੈਂਟ ਹੈ ਇਸ ਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਸਮਝਦੇ ਹਾਂ ਕਿ ਜੋ ਰਿਸਪੈਕਟ ਹੈ ਕੋਈ ਖਾਸ ਗੱਲ ਨਹੀਂ ਹੈ, ਕੋਈ ਇੰਨੀ ਸਮਝਾਉਣ ਦੀ ਗੱਲ ਨਹੀਂ। ਇਹ ਆਪਾਂ ਨੂੰ ਮੀਨਜ਼ ਯੂਜਲੀ ਸਭ ਨੂੰ ਪਤਾ ਹੁੰਦਾ, ਪਰ ਜੋ ਇਹ ਵਰਡ ਹੈ ਇਸ ਵਰਡ ਦਾ ਤਾਂ ਸਭ ਨੂੰ ਪਤਾ ਹੁੰਦਾ, ਪਰ ਮੀਨਜ਼ ਗੱਲ ਇਹ ਹੁੰਦੀ ਹੈ ਕਿ ਕੋਈ ਬੰਦਾ ਇਸ ਨੂੰ ਅੰਡਰਸਟੈਂਡ ਨਹੀਂ ਕਰ ਪਾਉਂਦਾ ਲਾਈਫ ਟਾਈਮ ਦੇ ਵਿੱਚ ਕਿ ਰਿਸਪੈਕਟ ਹੈ ਜਿਹੜੀ ਉਹ ਕਿਸ ਤਰ੍ਹਾਂ ਸਾਡੀ ਲਾਈਫ ਦੇ ਵਿੱਚ ਰੋਲ ਪਲੇ ਕਰਦੀ ਹੈ। ਬਹੁਤ ਹੀ ਵੱਡੇ ਵੱਡੇ ਨੁਕਸਾਨ ਹੋ ਜਾਂਦੇ ਨੇ ਲੋਕਾਂ ਦੇ, ਮੀਨਜ਼ ਉਹ ਐਟ ਦਾ ਐਂਡ ਆਪਾਂ ਨੂੰ ਜਾ ਕੇ ਪਤਾ ਲੱਗਦਾ ਕਿ ਜੇ ਆਪਾਂ ਇਹ ਸਾਡੀ ਗਲਤੀ ਸੀ, ਇੰਨੀ ਗਲਤੀ ਕਰਕੇ ਸਾਡਾ ਬਹੁਤ ਵੱਡੇ ਨੁਕਸਾਨ ਹੋ ਗਏ। ਜਿਸ ਤਰ੍ਹਾਂ ਆਪਾਂ ਕੋਈ ਗੱਲ ਕਰੀਏ, ਜਿਸ ਤਰ੍ਹਾਂ ਆਪਾਂ ਕਿਤੇ ਵੀ ਜੇ ਆਪਾਂ ਬਿਜ਼ਨਸ ਦੀ ਗੱਲ ਕਰੀਏ, ਬਿਜ਼ਨਸ ਵਾਸਤੇ ਆਪਾਂ ਜੇ ਕੋਈ ਡੀਲ ਸਾਈਨ ਕਰਨ ਜਾਣੀ ਹੈ, ਮੰਨ ਲਓ ਕਿ ਛੋਟਾ ਮੋਟਾ ਕੰਟਰੈਕਟ ਹੀ ਹੈ ਚਾਹੇ ਤੁਸੀਂ ਇੱਕ ਸ਼ਾਪ ਦੀ ਐਗਜ਼ਾਮਪਲ ਲੈ ਲਓ, ਬਿਲਕੁਲ ਜੇ ਥੱਲੇ ਤੋਂ ਥੱਲੇ ਲੈਵਲ ਦੀ ਵੀ ਆਪਾਂ ਐਗਜ਼ਾਮਪਲ ਲਈਏ, ਇੱਕ ਜੋ ਹੌਕਰ ਹੁੰਦਾ ਮੀਨਜ਼ ਜੋ ਇੱਕ ਗਲੀ ਦੇ ਵਿੱਚ ਚੀਜ਼ਾਂ ਵੇਚਦਾ, ਉਹਨੂੰ ਵੀ ਜੇ ਆਪਣਾ ਕੋਈ ਸਮਾਨ ਲੈਣ ਜਾਣਾ ਪਏਗਾ ਅਤੇ ਉਹਨੂੰ ਵੀ ਮੀਨਜ਼ ਇੱਕ ਸਕਿੱਲਸ ਉਹਦੇ ਕੋਲ ਹੋਣੇ ਚਾਹੀਦੇ ਆ ਗੱਲ ਕਰਨ ਦੇ ਅਤੇ ਰਿਸਪੈਕਟ ਦੇ, ਫਿਰ ਹੀ ਉਸ ਦਾ ਜਿਹੜਾ ਛੋਟਾ ਜਿਹਾ ਬਿਜ਼ਨਸ ਵੀ ਰਾਈਜ਼ ਕਰ ਪਾਏਗਾ। ਇਸ ਤਰੀਕੇ ਨਾਲ ਜੇ ਆਪਾਂ ਇਸ ਤੋਂ ਉੱਪਰਲੇ ਲੈਵਲ ਬਿਜ਼ਨਸ ਦੀ ਜੇ ਗੱਲ ਕਰੀਏ, ਉਸ ਦੇ ਵਿੱਚ ਵੀ ਇਸ ਤਰ੍ਹਾਂ ਕਿ ਜੋ ਸਾਡੀ ਡੀਲਿੰਗ ਮੈਟਰ ਕਰਦੀ ਹੈ। ਬਹੁਤ ਸਾਰੇ ਮੀਨਜ਼ ਇਸ ਤਰ੍ਹਾਂ ਦੇ ਵੀ ਨੇ ਆਪਣੇ ਮੀਨਜ਼ ਟੀਨਏਜਰਸ ਹੁੰਦੇ ਨੇ ਜਿਨ੍ਹਾਂ ਨੇ ਮੀਨਜ਼ ਉਹਨਾਂ ਤੋਂ ਬਿਜ਼ਨਸ ਜਿਹੜਾ ਰੇਜ਼ ਨਹੀਂ ਕੀਤਾ ਜਾਂਦਾ, ਕਿਉਂਕਿ ਉਹਨਾਂ ਦੇ ਕੋਲ ਮੀਨਜ਼ ਜਿਹੜੇ ਸਕਿੱਲਸ ਜਦੋਂ ਆਪਾਂ ਨੂੰ ਟੀਚ ਕਰਦੇ ਨੇ ਸਕੂਲ 'ਚ ਤਾਂ ਉਹਦੇ ਵਿੱਚ ਤਾਂ ਸਿੰਪਲ ਬੁੱਕਸ ਵਿੱਚ ਲਿਖਿਆ ਹੁੰਦਾ ਕਿ ਇੰਪੋਰਟੈਂਸ ਆਫ ਸਕਿੱਲਸ ਮੀਨਜ਼ ਰਾਈਟ 5 ਸਕਿੱਲਸ 10 ਸਕਿੱਲਸ ਜਾਂ ਹਾਊ ਸਕਿੱਲਸ ਅਫੈਕਟ ਆਵਰ ਬਿਜ਼ਨਸ। ਪਰ ਉਹ ਜਿਹੜੀਆਂ ਲੈਂਗੁਏਜ ਹੈ ਨਾ, ਲੈਂਗੁਏਜ ਉਹ ਸਾਡੀ ਆਪਣੀ ਉਹ ਲੈਂਗੁਏਜ ਨਾ ਹੋਣ ਕਾਰਨ ਅਸੀਂ ਉਹ ਚੀਜ਼ਾਂ ਨੂੰ ਮੀਨਜ਼ ਅੰਡਰਸਟੈਂਡ ਨਹੀਂ ਕਰ ਪਾਉਂਦੇ, ਕਿਉਂਕਿ ਜਿਹੜਾ ਸਾਡਾ ਬ੍ਰੇਨ ਹੈ ਉਹ ਆਫਟਰ ਆਲ ਹੈ ਤਾਂ ਇੱਕ ਭਾਰਤ ਦਾ ਬ੍ਰੇਨ, ਇੱਕ ਇੰਡੀਆ ਦਾ ਬ੍ਰੇਨ। ਜੋ ਅਸੀਂ ਮੀਨਜ਼ ਪਿਛਲੇ ਜਿਹੜੇ ਸਾਲ ਲੰਘ ਗਏ, ਜੇ ਤੁਸੀਂ ਕਹਿ ਲਓ ਕਿ 5000 ਸਾਲ ਲੰਘ ਗਏ, 6000 ਸਾਲ ਲੰਘ ਗਏ, ਅਤੇ ਅਸੀਂ ਜੋ ਲੈਂਗੁਏਜ ਸੁਣੀਆਂ ਹੁੰਦੀਆਂ ਨੇ ਉਹੀ ਸਾਡੇ ਸਬਕੌਂਸ਼ੀਅਸ ਮਾਈਂਡ 'ਚ ਹੁੰਦੀਆਂ ਨੇ। ਇਸ ਤਰ੍ਹਾਂ ਆਪਾਂ ਇੱਕ ਗੱਲ ਕੀਤੀ ਸੀ ਵਟ ਇਜ਼ ਗੋਡ, ਸਾਡਾ ਜਿਹੜਾ ਟੌਪਿਕ ਸੀ ਕਿ ਜਦੋਂ ਵੀ ਸਾਡਾ ਬਰਥ ਹੁੰਦਾ ਨੈਕਸਟ, ਅਤੇ ਪਾਵਰ ਤਾਂ ਸਾਡੀ ਸਾਰੀ ਉਸ ਨੈਕਸਟ ਬਰਥ ਵਿੱਚ ਉਹ ਮੀਨਜ਼ ਟਰਾਂਸਫਰ ਹੁੰਦੀ ਹੀ ਹੁੰਦੀ ਹੈ। ਇਸ ਤਰੀਕੇ ਨਾਲ ਜੋ ਵੀ ਮੀਨਜ਼ ਅਸੀਂ ਹੁਣ ਤੱਕ ਜੋ ਸਾਡੀ ਪਰਸਨੈਲਿਟੀ ਹੈ, ਹੁਣ ਅਸੀਂ ਜੋ ਵੀ ਹਾਂ ਪਰਸਨੈਲਿਟੀ ਦੇ ਵਿੱਚ, ਜੇ ਇਹਦੇ ਵਿੱਚ ਬਹੁਤ ਸਾਰੇ ਜਿਹੜਾ ਕਹਿ ਲਓ ਕਿ ਰੋਲ ਹੁੰਦਾ ਹੈ। ਸਾਡੇ ਜਿਹੜੇ ਲਾਸਟ ਬਰਥ ਨੇ, ਜੋ ਜਦੋਂ ਅਸੀਂ ਇੱਥੇ ਆਏ ਜਾਂ ਅਸੀਂ ਕਿਹੜੇ ਲੋਕਾਂ ਨੂੰ ਸੁਣਿਆ, ਉਹ ਸਭ ਕੁਝ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਸਟੋਰ ਹੁੰਦਾ। ਅਤੇ ਜਿਹੜਾ ਇੱਕ ਰਿਸਪੈਕਟ ਸ਼ਬਦ ਹੈ ਉਸ ਨੂੰ ਆਪਾਂ ਕਿਸ ਤਰੀਕੇ ਨਾਲ ਲੈਂਦੇ ਹਾਂ, ਮੀਨਜ਼ ਆਪਣੇ ਤਾਂ ਹੁਣ ਜ਼ਿਆਦਾਤਰ ਤੁਸੀਂ ਕਹਿ ਲਓ ਕਿ ਲੋਕ ਹੱਸ ਪੈਣਗੇ, ਚਾਹੇ ਤੁਸੀਂ ਕਿਤੇ ਵੀ ਥੋੜ੍ਹਾ ਜਿਹਾ ਐਕਸਪੈਰੀਮੈਂਟ ਕਰਕੇ ਦੇਖ ਲਓ। ਰਿਸਪੈਕਟ ਦੀ ਜੇ ਗੱਲ ਕਰਾਂਗੇ ਤਾਂ ਜਿਹੜੇ ਟੀਨਏਜਰਸ ਨੇ ਥੋੜ੍ਹਾ ਜਿਹਾ ਉਹ ਸਮਾਈਲ ਜ਼ਰੂਰ ਕਰਨਗੇ, ਕਿਉਂਕਿ ਆਪਾਂ ਇਹ ਸ਼ਬਦਾਂ ਨੂੰ ਸੀਰੀਅਸ ਨਹੀਂ ਲੈ ਸਕੇ ਕਿ ਰਿਸਪੈਕਟ ਹੈ ਜਿਹੜੀ ਇਸ ਦੇ ਨਾਲ ਕੀ ਇਹਦਾ ਫ਼ਰਕ ਹੈ। ਜੋ ਆਪਣੇ ਵਰਡਸ ਮੂੰਹ ਦੇ ਵਿੱਚੋਂ ਨਿਕਲਣੇ ਨੇ, ਉਹ ਜਿਹੜੇ ਵਰਡਸ ਨੇ ਉਹ ਕਿਸ ਤਰੀਕੇ ਨਾਲ ਸਾਡੀ ਲਾਈਫ 'ਤੇ ਫ਼ਰਕ ਪਾਉਂਦੇ ਨੇ। ਜਿਸ ਤਰ੍ਹਾਂ ਹੁਣ ਤੁਸੀਂ ਕਹੋ ਕਿ ਆਪਾਂ ਛੋਟੇ ਤੋਂ ਛੋਟੇ ਬਿਜ਼ਨਸ ਦੀ ਗੱਲ ਕੀਤੀ ਹੈ ਕਿ ਕਿਸ ਤਰ੍ਹਾਂ ਜਿਹੜੀ ਆਪਾਂ ਕੋਈ ਮੰਨ ਲਓ ਛੋਟਾ ਜਿਹਾ ਬਿਜ਼ਨਸ ਹੈ, ਕੋਈ ਅੱਗੇ ਫਰਦਰ ਕੋਈ ਵੀ ਆਪਾਂ ਡੀਲ ਕਰਨੀ ਹੈ ਕਿਸੇ ਨਾਲ, ਸਾਨੂੰ ਉੱਥੇ ਜਾ ਕੇ ਬੋਲਣਾ ਪਏਗਾ ਅਤੇ ਉਹਦੇ ਵਿੱਚ ਸਾਨੂੰ ਵਰਡਸ ਚੂਜ਼ ਕਰਨੇ ਪੈਣਗੇ ਕਿ ਜਿਹੜੀ ਸਾਡੀ ਡੀਲ ਆ ਫਰਦਰ ਉਹ ਕਰੈਕ ਹੋ ਜਾਏ। ਮੀਨਜ਼ ਜੇ ਉਹ ਡੀਲ ਆਪਣਾ ਕਰੈਕ ਹੋਏਗੀ ਤਾਂ ਫਿਰ ਹੀ ਸਾਨੂੰ ਕੁਛ ਮਿਲੇਗਾ, ਫਿਰ ਹੀ ਅਸੀਂ ਕੁਛ ਆਪਣਾ ਜਿਹੜਾ ਬਿਜ਼ਨਸ ਜਿਹੜਾ ਚਲਾ ਪਾਵਾਂਗੇ। ਅਤੇ ਜੇ ਆਪਾਂ ਇਹ ਟੀਚ ਕੀਤਾ ਹੋਵੇ, ਮੀਨਜ਼ ਬਚਪਨ ਦੇ ਵਿੱਚ ਹੀ ਬੱਚਿਆਂ ਨੂੰ ਟੀਚ ਕਰਨਾ ਸ਼ੁਰੂ ਕਰ ਦਈਏ ਕਿ ਰਿਸਪੈਕਟ ਬਹੁਤ ਇੰਪੋਰਟੈਂਟ ਆ ਲਾਈਫ ਦੇ ਵਿੱਚ। ਇਹ ਮੀਨਜ਼ ਵਰਡਸ ਛੋਟੇ ਨੇ, ਪਰ ਜੇ ਟੀਚ ਕਰਨੇ ਇਹ ਵਰਡਸ ਬਹੁਤ ਜ਼ਰੂਰੀ ਨੇ ਕਿ ਵਿਦਆਊਟ ਟੀਚਿੰਗ ਇਹ ਗੱਲਾਂ ਜਿਹੜੀਆਂ ਇਹ ਮਾਇੰਡ ਦੇ ਵਿੱਚ ਬੈਠਦੀਆਂ ਨਹੀਂ ਬੱਚਿਆਂ ਦੇ। ਜਿਹੜੇ ਹੁਣ 11-12 ਸਾਲ ਦੇ ਬੱਚੇ ਨੇ, ਕਈ ਵਾਰ ਉਹ ਬੱਚੇ ਜਿਹੜੇ ਨੇ ਬਹੁਤ ਤੁਸੀਂ ਕਹਿ ਲਓ ਕਿ ਕਹਿਣੇ ਤੋਂ ਬਾਹਰ ਹੋ ਜਾਂਦੇ ਨੇ। ਕਈ ਵਾਰ ਸਾਨੂੰ ਬਹੁਤ ਐਂਬੈਰਸਮੈਂਟ ਫੀਲ ਹੁੰਦੀ ਹੈ ਕਿ ਬੱਚੇ ਇਸ ਤਰ੍ਹਾਂ ਦੇ ਵਰਡਸ
ਯੂਜ਼ ਕਰਦੇ ਨੇ ਜਾਂ ਇਸ ਤਰ੍ਹਾਂ ਕਿਸੇ ਨੂੰ ਮੀਨਜ਼ ਡਿਸਰਿਸਪੈਕਟ ਕਰ ਦਿੰਦੇ ਨੇ, ਚਾਹੇ ਉਹ 10-11 ਬੰਦੇ ਹੋਣ ਉਹਨਾਂ ਸਾਹਮਣੇ ਵੀ ਉਹ ਮੀਨਜ਼ ਫਿਰ ਉਸ ਟਾਈਮ ਸਾਨੂੰ ਐਂਬੈਰਸਮੈਂਟ ਦਾ ਸਾਹਮਣਾ ਕਰਨਾ ਪੈਂਦਾ। ਫਿਰ ਅਸੀਂ ਸੋਚਦੇ ਹਾਂ ਕਿ ਇਹ ਬੱਚਿਆਂ ਨੂੰ ਅਸੀਂ ਰਿਸਪੈਕਟ ਦਾ ਲੈਸਨ ਕਿਉਂ ਨਹੀਂ ਪੜ੍ਹਾਇਆ। ਇਹ ਤਾਂ ਹੁਣ ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਬੱਚਿਆਂ ਦੀ ਗੱਲ ਹੋ ਗਈ, ਇਹ ਜੋ ਬ੍ਰੇਨ ਨੇ ਜਿਨ੍ਹਾਂ ਨੇ ਇਹ ਚੀਜ਼ਾਂ ਪੜ੍ਹ ਲਈਆਂ ਬਚਪਨ 'ਚ, ਉਹਨਾਂ ਦੀ ਲਾਈਫ ਦੇ ਵਿੱਚ ਜੋ ਉਹਦਾ ਸਕੂਲ ਟਾਈਮ ਹੈ ਉਹਨਾਂ 'ਚ ਵੀ ਉਹਨਾਂ ਦੀ ਪਰਸਨੈਲਿਟੀ ਠੀਕ ਰਹੇਗੀ। ਜੋ ਫਰਦਰ ਉਹਨਾਂ ਦੀਆਂ ਹਾਇਰ ਸਟੱਡੀਜ਼ ਨੇ ਉਹਦੇ ਵਿੱਚ ਵੀ ਉਹਨਾਂ ਦੀ ਜਿਹੜੀ ਬੋਲਚਾਲ ਠੀਕ ਰਹੇਗੀ। ਜੋ ਉਹਨਾਂ ਦੇ ਪ੍ਰੋਫੈਸਰਸ ਨੇ ਉਹਨਾਂ ਦੇ ਨਾਲ ਵੀ ਉਹਨਾਂ ਦਾ ਵਿਵਹਾਰ ਠੀਕ ਰਹੇਗਾ। ਫਰਦਰ ਜੋਬਸ ਦੇ ਵਿੱਚ ਵੀ ਵਿਵਹਾਰ ਠੀਕ ਰਹੇਗਾ। ਸਿਰਫ ਇੱਕ ਜੇ ਛੋਟਾ ਜਿਹਾ ਵਰਡ ਆਪਾਂ ਟੀਚ ਕੀਤਾ ਹੋਈਏ, ਮੈਂ ਮੀਨਜ਼ ਆਪਣੀ ਜੇ ਐਕਸਪੀਰੀਅੰਸ ਦੇਖੀਏ ਤਾਂ ਮੈਂ ਕਾਫੀ ਦੇਖਿਆ ਹੈ ਕਿ ਮੀਨਜ਼ ਬਹੁਤ ਸਾਰੀਆਂ ਥਾਵਾਂ ਵਾ 'ਤੇ ਮੈਂ ਨੋਟ ਕੀਤਾ ਕਿ ਜ਼ਿਆਦਾਤਰ ਲੋਕ ਜਿਹੜੇ ਆ ਰਿਸਪੈਕਟ ਨੂੰ ਇੰਨਾ ਤਵੱਜੋ ਨਹੀਂ ਦਿੰਦੇ। ਮੀਨਜ਼ ਉਹ ਕਹਿੰਦੇ ਨੇ ਇਹ ਮੀਨਜ਼ ਪ੍ਰੋਬਲਮ ਇਹ ਹੈ ਕਿ ਕਿਉਂਕਿ ਜੇ ਆਪਾਂ ਪਿਛਲਾ ਜੋ ਵੀ ਸਾਡਾ ਹਿਸਟਰੀ ਲੰਘੀ ਹੈ ਜੀ ਉਹਦੇ ਵਿੱਚ ਆਪਾਂ ਥੋੜ੍ਹਾ ਬਹੁਤ ਝਾਤ ਮਾਰੀ ਹੁੰਦੀ ਜਾਂ ਸਾਨੂੰ ਮੀਨਜ਼ ਸਾਡੇ ਜਿਹੜੇ ਫਰਦਰ ਅਜੇ ਪਤਾ ਹੁੰਦਾ ਕਿ ਲੈਸਨਸ ਹੁੰਦੇ ਨੇ ਇਹ ਜਿਹੜੇ ਪੜ੍ਹਾਉਣੇ ਜ਼ਰੂਰੀ ਨੇ, ਫਿਰ ਹੀ ਆਪਣੇ ਬ੍ਰੇਨ ਦੇ ਵਿੱਚ ਇਹ ਚੀਜ਼ਾਂ ਆਉਣੀਆਂ ਸੀ, ਫਿਰ ਹੀ ਅਸੀਂ ਅੱਗੇ ਇਹ ਚੀਜ਼ਾਂ ਪੜ੍ਹਾਉਣੀਆਂ ਸੀ। ਮੀਨਜ਼ ਇਹ ਚੀਜ਼ਾਂ ਟੀਚ ਕਰਨ ਵਾਲੀਆਂ ਹੁੰਦੀਆਂ ਨੇ। ਕਿਸੇ ਵੀ ਸਕੂਲ ਦੇ ਵਿੱਚ ਤੁਸੀਂ ਦੇਖ ਲਓ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਹਰ ਟਾਕ ਦੇ ਵਿੱਚ ਕਿ ਜਿਹੜਾ ਇੱਕ ਸੋਸ਼ਲ ਲਾਈਫ ਦੇ ਬਾਰੇ ਕਿਸੇ ਸਕੂਲ ਦੇ ਵਿੱਚ ਜੋ ਸਬਜੈਕਟ ਨਹੀਂ ਹੈ, ਜਿਹੜਾ ਇੱਕ ਸੋਸ਼ਲ ਲਾਈਫ ਹੈ, ਸੋਸ਼ਲ ਲਾਈਫ ਨੂੰ ਇੱਕ ਪੜ੍ਹਾਉਣਾ ਜਿਹੜਾ ਬਹੁਤ ਜ਼ਰੂਰੀ ਹੈ। ਕਿਉਂਕਿ ਸੋਸ਼ਲ ਲਾਈਫ ਨੂੰ ਜਿੰਨਾ ਟਾਈਮ ਪੜ੍ਹਾਇਆ ਨਹੀਂ ਜਾਏਗਾ ਉਹਨਾਂ ਟਾਈਮ ਮੀਨਜ਼ ਇੱਕ ਬੱਚਾ ਜਿਹੜੀ ਉਹਦੀ ਪਰਸਨੈਲਿਟੀ ਹੈ ਉਹ ਇਸ ਤਰ੍ਹਾਂ ਡਿਵੈਲਪ ਨਹੀਂ ਹੋ ਪਾਏਗੀ। ਜੋ ਮੀਨਜ਼ ਆਪਾਂ ਬਚਪਨ 'ਚੋਂ ਸਿੱਖ ਲਿਆ, ਜੋ ਵੀ ਸਾਡੀ ਬ੍ਰੇਨ ਦੇ ਵਿੱਚ ਫੀਡ ਹੋ ਗਿਆ, ਉਹੀ ਸਾਡਾ ਨੈਕਸਟ ਜਿਹੜਾ ਅੱਗੇ ਤੱਕ ਜਾਏਗਾ। ਜੋ ਵੀ ਸਾਡਾ ਆਪਣਾ ਆਪਾਂ ਅੱਗੇ ਪੜ੍ਹਾਂਗੇ ਜਾਂ ਕੋਈ ਬਿਜ਼ਨਸ ਕਰਾਂਗੇ, ਇਸ ਤਰੀਕੇ ਨਾਲ ਇਹ ਸ਼ੁਰੂ ਤੋਂ ਹੀ ਜੇ ਮੀਨਜ਼ ਥੋੜ੍ਹਾ ਜਿਹਾ ਧਿਆਨ ਨਾਲ ਦੇਖਿਆ ਜਾਵੇ ਬੱਚਿਆਂ ਨੂੰ, ਉਹਨਾਂ ਨੂੰ ਰਿਸਪੈਕਟ ਦਾ ਲੈਸਨ ਪੜ੍ਹਾਇਆ ਜਾਵੇ ਤਾਂ ਉਹਨਾਂ ਦੀਆਂ ਲਾਈਫ ਦੀਆਂ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਿਲਾਂ ਨੇ ਉਹ ਹੱਲ ਹੋ ਜਾਂਦੀਆਂ ਨੇ। ਅਤੇ ਜੇ ਆਪਾਂ ਹੁਣ ਫਰਦਰ ਜਿੱਦਾਂ ਹੁਣ ਪੀਪਲ ਦੀ ਆਪਾਂ ਗੱਲ ਕਰੀਏ, ਪੀਪਲ ਦਾ ਹੁਣ ਚਲੋ ਜਿਹੜੇ ਚਿਲਡਰਨ ਨੇ ਉਹਨਾਂ ਨੇ ਗਰੋ ਕਰਨਾ, ਉਹਨਾਂ ਤੋਂ ਹੀ ਅੱਗੇ ਸਮਾਜ ਬਣਨਾ ਸਾਰਾ। ਉਹ ਫਿਰ ਜਿਹੜੇ ਬੱਚਿਆਂ ਨੂੰ ਲੈਸਨ ਟੀਚ ਕੀਤੇ ਹੁੰਦੇ ਆ ਨਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਹਾਈ ਹੁੰਦੇ ਨੇ। ਜੇ ਹੁਣ ਮੰਨ ਲਓ ਅੱਜ ਦਾ ਆਪਾਂ ਟਾਈਮ ਲਾਈਏ, ਅੱਜ ਦੀ ਡੇਟ ਨੋਟ ਕਰ ਲਓ, ਜਿਨ੍ਹਾਂ ਨੂੰ ਮੀਨਜ਼ ਰਿਸਪੈਕਟ ਦਾ ਲੈਸਨ ਮਿਲਿਆ ਹੋਇਆ ਉਹ ਇਸ ਟਾਈਮ ਸਮਾਜ ਵਾਸਤੇ ਬਹੁਤ ਜ਼ਿਆਦਾ ਹੀ ਹੈਲਪਫੁਲ ਹੋਣਗੇ। ਜੇ ਆਪਾਂ ਹੁਣ ਇੱਕਦਮ ਕਹੀਏ ਕਿ ਜਿਹੜੀ ਹੁਣ ਸਾਡੀ ਏਜ ਦੇ ਬੱਚੇ ਨੇ ਜਾਂ ਆਪਣੇ ਜਿਹੜਾ ਕਹਿ ਲਓ ਕਿ ਜਿਹੜਾ ਸਾਡੀ ਏਜ ਦੇ ਜਿਹੜੇ ਮੀਨਜ਼ ਹੈਗੇ ਨੇ ਲੋਕ, ਜੇ ਆਪਾਂ ਉਹਨਾਂ ਦੇ ਵਿੱਚੋਂ ਇੱਦਾਂ ਰਿਸਪੈਕਟਡ ਲੋਕਾਂ ਨੂੰ ਲੱਭਣਾ ਹੋਵੇ ਤਾਂ ਮੀਨਜ਼ ਆਪਾਂ ਤਾਂ ਹੀ ਲੱਭਾਂਗੇ ਜੇ ਸਾਨੂੰ ਮੀਨਜ਼ ਇੱਕ ਦੂਜੇ ਦਾ ਪਤਾ ਹੋਏਗਾ ਕਿ ਆਪਣਾ ਬਚਪਨ ਦੇਖਾਂਗੇ, ਬਚਪਨ 'ਚ ਆਪਾਂ ਇੱਕ ਦੂਸਰੇ ਨਾਲ ਬੈਠਦੇ ਹਾਂ, ਉੱਠਦੇ ਹਾਂ, ਸਾਡੀ ਜਿਹੜੀ ਗੱਲਬਾਤ ਹੈ ਸਾਰੀ ਉਹ ਹੁੰਦੀ ਹੈ। ਅਤੇ ਬਚਪਨ ਤੋਂ ਹੀ ਸਾਨੂੰ ਆਪਾਂ ਇੱਕ ਦੂਸਰੇ ਨੂੰ ਜਾਣਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜੀ ਆ ਕਿਹੜਾ ਬੰਦਾ ਕੀ ਗੱਲ ਕਰਦਾ ਸੀ, ਕਿਸ ਤਰ੍ਹਾਂ ਉਹਦਾ ਵਿਵਹਾਰ ਸੀ। ਤਾਂ ਅਸੀਂ ਕੀ ਕਰਾਂਗੇ, ਜੇ ਅਸੀਂ ਇੱਕ ਮੀਨਜ਼ ਕਹਿ ਲਓ ਕਿ ਉਸੇ ਵੇਲੇ ਹੀ ਆਪਾਂ ਕਾਲ ਕਰਕੇ ਕਿਸੇ ਨੂੰ ਆਪਾਂ ਬੁਲਾ ਲਾਂਗੇ। ਜੇ ਕੋਈ ਜ਼ਰੂਰਤ ਹੈ, ਕੋਈ ਫੰਕਸ਼ਨ ਹੈ, ਕਿਤੇ ਜਾਣਾ ਹੈ, ਸਾਨੂੰ ਪਤਾ ਹੁੰਦਾ ਕਿ ਉਹ ਬੰਦਾ ਰਿਸਪੈਕਟਡ ਹੈ। ਅਤੇ ਪਰ ਜੇ ਕਿਸੇ ਨੇ ਟੀਚ ਹੀ ਨਾ ਕੀਤਾ ਹੋਇਆ, ਜੇ ਆਪਾਂ ਨੂੰ ਫਿਰ ਆਪਾਂ ਨੂੰ ਤਾਂ ਇਹ ਸਮਾਜ ਦੇ ਵਿੱਚੋਂ ਇਸ ਏਜ ਦੇ ਜਿੱਦਾਂ ਜੇ ਕਹਿ ਲਓ ਕਿ 35 ਸਾਲ 30 ਸਾਲ ਦੇ ਵਿੱਚ ਬੰਦੇ ਲੱਭਣੇ ਹੀ ਔਖੇ ਹੋ ਜਾਣਗੇ ਜਿਹੜੇ ਦੂਸਰਿਆਂ ਦੀ ਰਿਸਪੈਕਟ ਕਰਦੇ ਹੋਣ। ਕਿਉਂਕਿ ਸਾਨੂੰ ਹੁਣ ਫੇਸ ਦੇਖ ਕੇ ਨਹੀਂ ਕਦੇ ਪਤਾ ਲੱਗਦਾ ਕਿ ਕਿਹੜਾ ਬੰਦਾ ਕਿਸ ਤਰ੍ਹਾਂ, ਸਾਨੂੰ ਉਹਦੀ ਗੱਲਬਾਤ ਸੁਣਨੀ ਪਏਗੀ, ਉਹਦੇ ਨਾਲ ਉਹਨੂੰ ਜਾਣਨਾ ਪਏਗਾ, ਫਿਰ ਸਾਨੂੰ ਪਤਾ ਲੱਗਦਾ ਕਿ ਉਹ ਬੰਦਾ ਰਿਸਪੈਕਟਡ ਹੈ। ਪਰ ਅੱਜ ਕੱਲ੍ਹ ਇੰਨਾ ਕਿਸੇ ਕੋਲ ਕੋਈ ਟਾਈਮ ਨਹੀਂ, ਸਾਰੇ ਆਪਣੇ ਆਪਣੇ ਬਿਜ਼ਨਸ ਦੇ ਵਿੱਚ ਬਿਜ਼ੀ ਨੇ। ਅਤੇ ਆਪਾਂ ਕਿਸ ਤਰ੍ਹਾਂ ਜਾਣਾਂਗੇ ਕਿ ਅੱਜ ਕੱਲ੍ਹ ਦੇ ਹੁਣ ਜ਼ਮਾਨੇ 'ਚ, ਹੁਣ ਅੱਜ ਦੇ ਟਾਈਮ 'ਚ ਜੇ ਆਪਾਂ ਦੇਖਣਾ ਹੋਵੇ ਯਾਰ ਆਪਾਂ ਰਿਸਪੈਕਟਡ ਬੰਦੇ ਸਾਰੇ ਇਕੱਠੇ ਹੋ ਕੇ ਸਮਾਜ ਵਾਸਤੇ ਕੋਈ ਕੰਮ ਕਰੀਏ ਤਾਂ ਉਹ ਮੀਨਜ਼ ਆਪਾਂ ਇੱਦਾਂ ਨਹੀਂ ਲੱਭ ਸਕਾਂਗੇ। ਜਿਹੜੇ ਸਾਡੇ ਲਿੰਕਸ ਨੇ, ਆਪਾਂ ਜਦੋਂ ਬਚਪਨ 'ਚ ਸਕੂਲ 'ਚ ਪੜ੍ਹੇ ਹਾਂ, ਕਾਲਜ 'ਚ ਪੜ੍ਹੇ ਹਾਂ, ਉੱਥੋਂ ਹੀ ਆਪਾਂ ਦੇਖ ਸਕਾਂਗੇ ਕਿ ਜਿਹੜੇ ਰਿਸਪੈਕਟਡ ਲੋਕ ਕੌਣ ਨੇ ਅਤੇ ਕਿਹਨਾਂ ਨੂੰ ਆਪਾਂ ਮੀਨਜ਼ ਆਪਣੇ ਜੋ ਕੰਮ ਪੈਣ 'ਤੇ ਕਾਲ ਕਰ ਸਕਦੇ ਹਾਂ। ਇਸ ਕਰਕੇ ਆਪਾਂ ਇਹ ਗੱਲ ਥੋੜ੍ਹੀ ਜਿਹੀ ਇੰਪੈਕਟ ਪਾ ਕੇ ਕੀਤੀ ਹੈ ਕਿ ਜਿਹੜੀ ਰਿਸਪੈਕਟ ਹੈ ਬੱਚਿਆਂ ਤੋਂ ਹੀ ਟੀਚ ਕਰਨੀ ਜ਼ਰੂਰੀ ਹੈ। ਜੇ ਹੁਣ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਤੁਸੀਂ ਦੇਖ ਲਓ, ਆਪਣੀਆਂ ਗੱਲਾਂ ਥੋੜ੍ਹੀਆਂ ਨੋਰਮਲ ਜਿਹੀਆਂ ਮੀਨਜ਼ ਲੱਗਦੀਆਂ ਹੋਣਗੀਆਂ, ਪਰ ਤੁਸੀਂ ਜਦੋਂ ਦੇਖੋਗੇ
ਆਸ-ਪਾਸ ਕਿ ਕਿਸ ਤਰੀਕੇ ਨਾਲ ਜਿਹੜੇ ਬੱਚੇ ਨੇ ਉਹ ਗੱਲਬਾਤ ਕਰ ਰਹੇ ਨੇ, ਕਿਸ ਤਰੀਕੇ ਨਾਲ ਉਹ ਇੱਕ ਦੂਸਰੇ ਨਾਲ ਬੋਲ ਰਹੇ ਨੇ, ਉਹਨਾਂ ਦੇ ਕੀ ਸ਼ਬਦ ਨੇ। ਅਤੇ ਜੇ ਆਪਣੇ ਸਰਾਊਂਡਿੰਗਸ ਦੇ ਵਿੱਚ ਮੰਨ ਲਓ 50 ਮੀਨਜ਼ ਚਿਲਡਰਨ ਵੀ ਹੈਗੇ ਨੇ, ਜੇ 50 ਚਿਲਡਰਨ ਦੇ ਵਿੱਚੋਂ ਆਪਾਂ 50 ਆਊਟ ਆਫ 50 ਨੂੰ ਹੀ ਇੱਕ ਰਿਸਪੈਕਟਡ ਪਰਸਨੈਲਿਟੀ ਬਣਾ ਦਈਏ ਤਾਂ ਉਹਦੇ 'ਚ ਕੀ ਔਖਾ। ਉਹੀ ਤੁਹਾਡੇ 10 ਸਾਲਾਂ ਬਾਅਦ ਤੁਹਾਡੇ ਹੀ ਆਪਣੇ ਏਰੀਏ 'ਚ ਮੁਹੱਲੇ ਦੇ ਵਿੱਚ ਮੀਨਜ਼ 50 ਬੰਦੇ ਹੋਣਗੇ ਜਿਨ੍ਹਾਂ ਕੋਲੇ ਰਿਸਪੈਕਟ ਦਾ ਜਿਹਨੂੰ ਪਤਾ ਹੋਏਗਾ, ਸਕਿੱਲ ਹੋਏਗਾ, ਜਿਨ੍ਹਾਂ ਨੂੰ ਸਮਝਾਉਣ ਦੀ ਲੋੜ ਨਹੀਂ ਪਏਗੀ ਕਿ ਆਪਾਂ ਇੱਥੇ ਜਾਣਾ ਅਤੇ ਆਪਾਂ ਆਹ ਗੱਲ ਕਰਨੀ ਅਤੇ ਆਪਾਂ ਨਹੀਂ ਕਰਨੀ। ਹੁਣ ਜਿਹੜੇ ਬੰਦੇ ਐਕਸਪੀਰੀਅੰਸ ਨੇ ਉਹ ਇਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਜੇ ਆਪਾਂ ਕਿਸੇ ਨੂੰ ਉੱਪਰ ਮਿਲਣ ਜਾਣਾ ਹੋਵੇ, ਮੰਨ ਲਓ ਕਿ ਜੇ ਆਪਾਂ ਕਿਸੇ ਕੋਲੇ ਕਿਸੇ ਆਫਿਸ 'ਚ ਹੀ ਮਿਲਣ ਜਾਣਾ, ਵੱਡੇ ਅਫਸਰਾਂ ਨੂੰ ਮਿਲਣ ਜਾਣਾ, ਅਤੇ ਸਾਨੂੰ ਕੋਈ ਬੰਦਾ ਨਹੀਂ ਲੱਭਦਾ ਕਿ ਯਾਰ ਆਪਾਂ ਬੰਦਾ ਉਹ ਲੈ ਕੇ ਜਾਵਾਂਗੇ ਜਿਹੜਾ ਬੰਦਾ ਨੂੰ ਰਿਸਪੈਕਟ ਦਾ ਪਤਾ ਹੋਵੇ। ਕੀ ਪਤਾ ਉੱਥੇ ਕੀ ਬੋਲ ਦੇਵੇ, ਕਿਉਂਕਿ ਜਿਹੜੇ ਅਫਸਰ ਆ ਉਹ ਤਾਂ ਹੁਣ ਪੜ੍ਹੇ ਲਿਖੇ ਨੇ, ਐਜੂਕੇਟਡ ਨੇ, ਅਤੇ ਉਸ ਟਾਈਮ ਸਾਨੂੰ ਨਹੀਂ ਕੋਈ ਬੰਦਾ ਲੱਭਦਾ ਕਿ ਪਰ ਉਹ ਤਾਂ ਹੀ ਨਹੀਂ ਆਪਾਂ ਮੀਨਜ਼ ਇਹ ਚੀਜ਼ਾਂ ਨੂੰ ਕਰ ਪਾਉਂਦੇ ਕਿਉਂਕਿ ਸਾਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੁੰਦਾ। ਇਹ ਸੁਣਨ ਨੂੰ ਇਹ ਚੀਜ਼ਾਂ ਜਿਹੜੀਆਂ ਬਹੁਤ ਆਸਾਨ ਲੱਗਦੀਆਂ ਨੇ, ਸੌਖੀਆਂ ਲੱਗਦੀਆਂ ਨੇ, ਪਰ ਜਦੋਂ ਇਸ ਤਰ੍ਹਾਂ ਆਪਾਂ ਐਗਜ਼ਾਮਪਲ ਜਿਸ ਤਰ੍ਹਾਂ ਸੀ ਕਿ ਜੇ 50 ਚਿਲਡਰਨ ਆ ਅਤੇ ਜੇ 10 ਸਾਲਾਂ ਵਿੱਚ ਜੇ 50 ਦੇ 50 ਹੀ ਰਿਸਪੈਕਟਡ ਬਣ ਜਾਣ ਅਤੇ ਤੁਸੀਂ ਦੇਖੋ ਕਿ ਸੁਸਾਇਟੀ ਕਿਸ ਤਰ੍ਹਾਂ ਅਪਗ੍ਰੇਡ ਹੋਏਗੀ। ਜੇ ਅੱਜ ਇਹ 2025 ਚੱਲ ਰਿਹਾ, 2025 ਦੇ ਵਿੱਚ ਤੁਸੀਂ ਤੈਅ ਕਰ ਲਓ, ਆਪਣੇ ਮਨ 'ਚ ਬਣਾ ਲਓ ਕਿ ਜਿੰਨੇ ਵੀ ਸਾਡੇ ਆਸ-ਪਾਸ ਚਿਲਡਰਨ ਨੇ ਇਹਨਾਂ ਨੂੰ ਆਪਾਂ ਰਿਸਪੈਕਟ ਦਾ ਲੈਸਨ ਪੜ੍ਹਾਉਣਾ ਸ਼ੁਰੂ ਕਰ ਦਈਏ, ਆਦਰ ਮਾਣ ਦਾ ਜਿਹੜਾ ਪਾਠ ਪੜ੍ਹਾਉਣਾ ਸ਼ੁਰੂ ਕਰ ਦਈਏ, ਦੱਸਣਾ ਸ਼ੁਰੂ ਕਰ ਦਈਏ ਕਿ ਜਿਹੜੀ ਰਿਸਪੈਕਟ ਹੈ ਇਹਦੇ ਨਾਲ ਹੀ ਜਿਹੜਾ ਸਾਡੀ ਜਿਹੜੀ ਲਾਈਫ ਦੇ ਵਿੱਚ ਸਾਨੂੰ ਉਪਲਬਧੀ ਮਿਲਦੀ ਹੈ। ਰਿਸਪੈਕਟ ਨਾਲ ਹੀ ਅਸੀਂ ਕੁਛ ਬਣ ਸਕਦੇ ਹਾਂ, ਰਿਸਪੈਕਟ ਨਾਲ ਹੀ ਵੱਡੇ ਲੋਕ ਸਾਡੀ ਗੱਲ ਸੁਣਨਗੇ, ਰਿਸਪੈਕਟ ਨਾਲ ਹੀ ਸਾਡਾ ਬਿਜ਼ਨਸ ਵਧੇਗਾ। ਤਾਂ ਮੀਨਜ਼ 10 ਸਾਲਾਂ ਬਾਅਦ ਸਾਨੂੰ ਆਪਣੇ ਹੀ ਮੁਹੱਲੇ ਦੇ ਵਿੱਚੋਂ ਇੱਦਾਂ ਦੇ 50 ਬੰਦੇ ਮਿਲ ਜਾਣਗੇ ਜਿਹੜੇ ਰਿਸਪੈਕਟਡ ਹੋਣਗੇ, ਅਤੇ ਉਹ ਫਰਦਰ ਜਿਹੜੇ ਰਿਸਪੈਕਟਡ ਬੰਦੇ ਹੁੰਦੇ ਨੇ ਉਹਨਾਂ ਦੇ ਫਿਰ ਜਿਹੜੇ ਵਿਚਾਰ ਹੁੰਦੇ ਨੇ ਉਹ ਸੁਸਾਇਟੀ ਨੂੰ ਹਮੇਸ਼ਾ ਡਿਵੈਲਪਮੈਂਟ ਵੱਲ ਹੀ ਲੈ ਕੇ ਜਾਣਗੇ। ਪਰ ਤੁਸੀਂ ਜੇ ਅੱਜ ਦੇ ਦੌਰ ਦੇ ਵਿੱਚ ਦੇਖੋ, ਜੋ ਵੀ ਆਪਣਾ ਇਨਵਾਇਰਮੈਂਟ ਹੈ, ਸਾਨੂੰ ਮੀਨਜ਼ ਜਿੱਥੇ ਵੀ ਆਪਾਂ ਬੈਠੇ, ਚਾਹੇ ਉਹ ਆਪਾਂ ਪੌਸ਼ ਏਰੀਏ 'ਚ ਬੈਠੇ ਹਾਂ, ਚਾਹੇ ਆਪਾਂ ਪਿੰਡ 'ਚ ਬੈਠੇ ਹਾਂ, ਚਾਹੇ ਕੋਈ ਕਸਬੇ 'ਚ ਬੈਠੇ ਹਾਂ, ਸਾਨੂੰ ਮੀਨਜ਼ ਇਸ ਤਰ੍ਹਾਂ ਕੋਈ ਇਨਸਾਨ ਲੱਭਣਾ ਨਹੀਂ, ਕਿਉਂਕਿ ਆਪਾਂ ਜੋ ਟਾਈਮ ਲੰਘ ਗਿਆ ਉਸ ਦੇ ਵਿੱਚ ਕੋਈ ਕੰਮ ਹੀ ਨਹੀਂ ਕੀਤਾ। ਆਪਾਂ ਦੇਖਿਆ ਹੀ ਨਹੀਂ ਕਿ ਮੀਨਜ਼ ਕਿਸ ਤਰੀਕੇ ਨਾਲ ਜਿਹੜੇ ਰਿਸਪੈਕਟਡ ਲੋਕ ਹੁੰਦੇ ਨੇ ਸਾਨੂੰ ਚਾਹੀਦੇ ਨੇ, ਜਿਹੜੇ ਰਿਸਪੈਕਟਡ ਬੰਦੇ ਨੇ ਉਹੀ ਇੱਕ ਸੁਸਾਇਟੀ ਨੂੰ ਡਿਵੈਲਪ ਕਰ ਸਕਦੇ ਨੇ। ਕਿਉਂਕਿ ਆਪਾਂ ਹੁਣ ਜੇ ਅੱਜ ਦੀ ਗੱਲ ਕਰੀਏ, ਆਪਾਂ ਜੇ 10 ਬੰਦੇ ਇਕੱਠੇ ਵੀ ਕਰ ਲਈਏ, ਆਪਾਂ ਉਹਨਾਂ ਨੂੰ ਮੀਨਜ਼ ਸਮਝਾ ਸਕਦੇ ਹਾਂ ਕਿ ਮੀਨਜ਼ ਆਪਾਂ ਇਸ ਤਰ੍ਹਾਂ ਗੱਲ ਕਰਨੀ ਆ, ਆਹ ਚੀਜ਼ਾਂ ਸਾਡੇ ਸਮਾਜ 'ਚ ਠੀਕ ਨੇ, ਆਹ ਗਲਤ ਨੇ। ਕਿਉਂਕਿ ਜਦੋਂ ਸਾਡੀ ਏਜ ਦੇ ਵਿੱਚ ਤਾਂ ਆਪਾਂ ਕਿਸੇ ਨੂੰ ਨਹੀਂ ਨਾ ਕੁਛ ਸਮਝਾ ਸਕਦੇ। ਇਸ ਕਰਕੇ ਜਿਹੜੀ ਰਿਸਪੈਕਟ ਹੈ ਉਹ ਬਚਪਨ ਦੇ ਵਿੱਚ ਹੀ ਟੀਚ ਕੀਤੀ ਜਾਏਗੀ, ਤਾਂ ਕਿ 10 12 ਸਾਲ 15 ਸਾਲ 16 ਸਾਲ ਜਿੱਦਾਂ ਉਹਨਾਂ ਦੀ ਏਜ ਗਰੋ ਹੋਏਗੀ ਉਸੇ ਤਰੀਕੇ ਨਾਲ ਹੀ ਫਿਰ ਉਹ ਫਰਦਰ ਜਿਹੜਾ ਟਾਈਮ ਆਏਗਾ 10 ਸਾਲ ਬਾਅਦ 2035 'ਚ, ਅਤੇ ਉਹ ਤੁਹਾਡੇ ਕੋਲ ਇੱਕ ਲੋਕ ਹੋਣਗੇ ਜਿਨ੍ਹਾਂ ਨੂੰ ਗੱਲ ਕਰਨ ਦਾ ਪਤਾ ਹੋਏਗਾ, ਡਿਵੈਲਪਮੈਂਟ ਦਾ ਪਤਾ ਹੋਏਗਾ। ਹੁਣ ਜੇ ਇੱਕ ਰਿਸਪੈਕਟ ਇੱਦਾਂ ਦਾ ਸ਼ਬਦ ਹੈ ਜਿਹਦੇ ਮਾਈਂਡ 'ਚ ਬੈਠ ਗਿਆ, ਉਹ ਫਿਰ ਸਿਰਫ ਰਿਸਪੈਕਟ ਵੱਲ ਨਹੀਂ ਤੁਰੇਗਾ, ਉਹ ਫਿਰ ਨੌਲੇਜ ਵੱਲ ਵੀ ਜਾਏਗਾ। ਜਦੋਂ ਆਪਾਂ ਕਿਸੇ ਨੂੰ ਚੰਗੇ ਰਸਤੇ 'ਤੇ ਪਾਤਾ, ਮੀਨਜ਼ ਉਹ ਜਦੋਂ ਸਿੱਧਾ ਜਾਏਗਾ ਤਾਂ ਫਿਰ ਉਹ ਚੰਗੇ ਰਸਤੇ 'ਤੇ ਰਹੇਗਾ ਨਾ, ਫਿਰ ਚੰਗੇ ਰਸਤੇ ਦਾ ਮੀਨਜ਼ ਸਭ ਕੁਝ ਸਾਨੂੰ ਚੰਗਾ ਹੀ ਮਿਲੇਗਾ। ਇਸ ਤਰੀਕੇ ਨਾਲ ਜੇ ਅਸੀਂ ਰਿਸਪੈਕਟ ਦਾ ਲੈਸਨ ਟੀਚ ਕਰ ਦਿੰਦੇ ਬੱਚਿਆਂ ਨੂੰ, ਰਿਸਪੈਕਟ ਉਹਨਾਂ ਦੇ ਬ੍ਰੇਨ 'ਚ ਆਪਾਂ ਭਰਤੀ, ਉਸ ਤੋਂ ਬਾਅਦ ਉਹਨਾਂ ਨੂੰ ਕੁਝ ਸਮਝਾਉਣ ਦੀ ਲੋੜ ਨਹੀਂ। ਫਿਰ ਕੀ ਆ, ਉਹ ਜਦੋਂ ਕੋਰਸ ਉਹਨਾਂ ਨੇ ਜਿਹੜੇ ਸਿਲੈਕਟ ਕਰਨੇ ਨੇ ਫਰਦਰ, ਉਹ ਜਿਹੜੇ ਕੋਰਸ ਵੀ ਉਹੀ ਸਿਲੈਕਟ ਕਰਨਗੇ ਜਿਸ ਦੇ ਵਿੱਚ ਨੌਲੇਜ ਹੋਏ, ਜਿਸ ਦੇ ਨਾਲ ਉਹਨਾਂ ਦਾ ਮਾਣ ਸਨਮਾਨ ਵਧੇ। ਉਹਨਾਂ ਦਾ ਬ੍ਰੇਨ ਆਪਣੇ ਆਪ ਹੀ ਉਹ ਫਿਰ ਜਦੋਂ ਆਪਾਂ ਸਹੀ ਪਾਥ 'ਤੇ ਪਾਤਾ ਅਤੇ ਉਹ ਸਹੀ ਵੱਲ ਨੂੰ ਮੀਨਜ਼ ਤੁਰੇ ਜਾਣਗੇ। ਜੇ ਕੋਈ ਕੱਲ੍ਹ ਨੂੰ ਬਿਜ਼ਨਸ ਵੀ ਸਟਾਰਟ ਕਰਦੇ ਨੇ, ਉੱਥੇ ਵੀ ਸਾਨੂੰ ਕੋਈ ਟੀਚ ਕਰਨ ਦੀ ਲੋੜ ਨਹੀਂ ਪਏਗੀ ਕਿ ਆਹ ਜਿਹੜਾ ਬਿਜ਼ਨਸ ਹੈ ਇਸ ਨੂੰ ਆਪਾਂ ਕਿਸ ਤਰ੍ਹਾਂ ਵਧਾਉਣਾ, ਕਿਸ ਤਰ੍ਹਾਂ ਅਸੀਂ ਅੱਗੇ ਗੱਲ ਕਰਨੀ, ਕਿਸ ਤਰ੍ਹਾਂ ਕੋਈ ਆਪਾਂ ਡੀਲ ਕਰੈਕ ਕਰਨੀ ਆ, ਕਿਸ ਤਰ੍ਹਾਂ ਮੀਨ ਸਾਡਾ ਲੋਸ ਹੋਏਗਾ, ਕਿਸ ਤਰ੍ਹਾਂ ਪ੍ਰੋਫਿਟ ਹੋਏਗਾ। ਬਸ ਇੱਕ ਜੇ ਛੋਟਾ ਜਿਹਾ ਲੈਸਨ ਰਿਸਪੈਕਟ ਦਾ ਜਿਸ ਨੇ ਯਾਦ ਕਰ ਲਿਆ, ਪੜ੍ਹ ਲਿਆ, ਅਤੇ ਉਹਦਾ ਬਿਜ਼ਨਸ ਦੇ ਵਿੱਚ ਵੀ ਫਿਰ ਤੁਸੀਂ ਕਹਿ ਲਓ ਉਹਨੂੰ ਸਭ ਕੁਛ ਪਤਾ ਹੁੰਦਾ। ਹੁਣ ਮੀਨਜ਼ ਗੱਲ ਬਹੁਤ ਛੋਟੀ ਹੈ, ਪਰ ਜਿਹੜੇ ਬੰਦਿਆਂ ਦੇ ਬਿਜ਼ਨਸ ਤੁਸੀਂ ਕਹਿ ਲਓ ਕਿ ਹੁਣ ਚੱਲ ਨਹੀਂ ਰਹੇ, ਜਾਂ ਜਿਨ੍ਹਾਂ ਨੂੰ ਹੁਣ ਆਪਣੇ ਲਾਈਫ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ ਕਿ ਅਸੀਂ ਹੁਣ ਮੀਨਜ਼ ਕਿਸ ਤਰ੍ਹਾਂ ਕਿਸ ਤੋਂ ਸਲਾਹ ਲਈਏ,
ਮੀਨਜ਼ ਆਪਾਂ ਬਹੁਤ ਸਾਰੇ ਮਾਰਕੀਟਿੰਗ ਵਾਲਿਆਂ ਨੂੰ ਕੰਸਲਟ ਕਰਦੇ ਹਾਂ, ਬਹੁਤ ਸਾਰੇ ਹੋਰ ਲੋਕਾਂ ਨੂੰ ਵੀ ਆਪਾਂ ਕੰਸਲਟ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਸਾਡੇ ਜਿਹੜੇ ਇਹ ਬਿਜ਼ਨਸ ਚੱਲੇ ਜਾਂ ਕੀ ਸਾਡੀਆਂ ਜਿਹੜੀਆਂ ਪ੍ਰੋਬਲਮਸ ਨੇ ਕੀ ਕਰੀਏ। ਜਿੱਦਾਂ ਆਪਾਂ ਬਹੁਤ ਸਾਰੇ ਐਸਟ੍ਰੋਲੋਜਰਸ ਨੂੰ ਵੀ ਹੁਣ ਕਰਦੇ ਹਾਂ ਕਿ ਸਾਡੇ ਜ਼ਿੰਦਗੀ 'ਚ ਇਹ ਪ੍ਰੋਬਲਮ ਚੱਲ ਰਹੀ ਹੈ, ਅਸੀਂ ਕੀ ਕਰੀਏ। ਮੀਨਜ਼ ਹੁੰਦਾ ਕੀ ਹੈ ਕਿ ਜਦੋਂ ਸਾਨੂੰ ਜਦੋਂ ਨਾ ਕਿਸੇ ਨਾਲ ਕੰਟੈਕਟ ਕਰਨਾ ਪੈਂਦਾ, ਲਿੰਕ ਕਰਨਾ ਪੈਂਦਾ, ਉਦੋਂ ਆਪਾਂ ਮੀਨਜ਼ ਅਹਿਮੀਅਤ ਸਮਝਦੇ ਹਾਂ। ਉਹਨਾਂ ਟਾਈਮ ਆਪਾਂ ਅਹਿਮੀਅਤ ਨਹੀਂ ਸਮਝਦੇ ਜਿੰਨਾ ਟਾਈਮ ਸਾਨੂੰ ਲੋੜ ਨਹੀਂ। ਇਸ ਤਰੀਕੇ ਨਾਲ ਮੀਨਜ਼ ਜੇ ਉਹ ਹੁਣ ਜਿਹੜਾ ਟਾਈਮ ਚੱਲ ਰਿਹਾ, ਜੇ ਆਪਾਂ ਉਸ ਟਾਈਮ ਨੂੰ ਸੰਭਾਲ ਲਿਆ ਤਾਂ ਸਾਡੇ ਆਉਣ ਵਾਲੇ 10 ਸਾਲ ਵੀ ਠੀਕ ਹੋ ਜਾਣਗੇ। ਜਿਸ ਤਰ੍ਹਾਂ ਹੁਣ ਆਪਾਂ ਰਿਸਪੈਕਟ ਹੁਣ ਬੱਚਿਆਂ ਦੀ ਕੀਤੀ ਕਿ ਬੱਚਿਆਂ 'ਚ ਰਿਸਪੈਕਟ ਕਿਸ ਤਰ੍ਹਾਂ ਭਰਨੀ ਆ, ਉਸ ਤਰ੍ਹਾਂ ਆਪਾਂ ਜੇ ਫਰਦਰ ਗੱਲ ਕਰੀਏ ਕਿ ਜੇ ਆਪਾਂ ਹੁਣ ਜਿਹੜੇ ਵੱਡੇ ਨੇ ਜਿਨ੍ਹਾਂ ਨੇ ਜਿਹੜੇ ਬਿਜ਼ਨਸ ਕਰ ਰਹੇ ਨੇ ਉਹਨਾਂ 'ਚ ਤਾਂ ਆਲਰੇਡੀ ਉਹ ਚੀਜ਼ਾਂ ਹੋਣਗੀਆਂ ਹੀ, ਕਿਉਂਕਿ ਜਿਨ੍ਹਾਂ ਨੂੰ ਟੀਚ ਹੋਇਆ, ਟੀਚ ਤੋਂ ਫਰਦਰ ਚੀਜ਼ਾਂ ਜਾਣਗੀਆਂ ਲਾਈਫ 'ਚ ਅੱਗੇ। ਇਸ ਤਰੀਕੇ ਨਾਲ ਜਿਹੜੀ ਇਹ ਸੁਸਾਇਟੀ ਦੇ ਵਿੱਚ ਜੋ ਗਰੁੱਪ ਬਣ ਜਾਣਗੇ ਉਹ ਫਿਰ ਇੱਕ ਰਿਸਪੈਕਟਡ ਲੋਕਾਂ ਦੀ ਬਣਨਗੇ। ਫਿਰ ਸੁਸਾਇਟੀ ਅਪਗ੍ਰੇਡ ਹੋਏਗੀ। ਸੁਸਾਇਟੀ ਨੂੰ ਫਿਰ ਸਮਝਾਉਣ ਦੀ ਲੋੜ ਨਹੀਂ ਕੋਈ ਕਿ ਜਿਸ ਤਰ੍ਹਾਂ ਆਪਾਂ ਤੁਸੀਂ ਦੇਖੋ ਆਪਣਾ ਏਰੀਆ ਆਪਣਾ ਕਿੰਨਾ ਟੁੱਟ ਭੱਜ ਹੈ ਸਾਰੇ ਪਾਸੇ, ਸਾਰੇ ਇੰਡੀਆ 'ਚ ਹੀ ਹੈ। ਮੀਨਜ਼ ਉਹ ਚੀਜ਼ਾਂ ਕਿਉਂ ਨੇ ਸਾਡੇ ਦੇਸ਼ 'ਚ ਹੁਣ ਜਿਹੜੀਆਂ ਇੱਕ ਡਿਵੈਲਪ ਕੰਟਰੀਆਂ ਨੇ ਉੱਥੇ ਤੁਸੀਂ ਦੇਖ ਲਓ ਕਿ ਸਭ ਕੁਛ ਹੀ ਠੀਕ ਹੈ। ਉਹ ਇੱਦਾਂ ਕੰਟਰੀਆਂ ਬਣ ਗਈਆਂ ਕਿ ਜਿਸ ਤਰ੍ਹਾਂ ਕੋਈ ਸਵਰਗ ਹੁੰਦਾ। ਮੀਨਜ਼ ਸਾਡੇ ਇਹੀ ਚੀਜ਼ਾਂ ਜਿਹੜੀਆਂ ਦੀ ਮਾਰ ਪਈ ਕਿ ਆਪਣੇ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਹੁਣ ਜੋ ਸਿਸਟਮ ਬਣ ਗਿਆ, ਜਿਹੜੇ ਅੱਜ ਕੱਲ੍ਹ ਦੇ ਹੁਣ ਲੋਕ ਨੇ, ਚਾਹੇ ਮੈਂ ਉਹਨਾਂ ਵਿੱਚ ਸ਼ਾਮਲ ਜਾਂ ਆਪਾਂ ਸਾਰੇ ਹਾਂ, ਆਪਣੇ ਕੋਲੇ ਇੱਕ ਜਿੱਦਾਂ ਕਹਿ ਲਓ ਕਿ ਹੌਂਸਲਾ ਨਹੀਂ ਹੈ ਗੱਲ ਕਰਨ ਦਾ। ਸਾਡੇ ਕੋਲੇ ਇਹ ਨਹੀਂ ਪਤਾ, ਚਾਹੇ ਉਹ ਕੰਮ ਸੌਖਾ ਹੋਵੇ, ਕਿ ਆਪਾਂ ਮੀਨਜ਼ ਅੱਗੇ ਜਾ ਕੇ ਵੀ ਗੱਲ ਨਹੀਂ ਕਰਨ ਦੇ ਹੌਸਲਾ ਬਣਦਾ। ਕਿਉਂਕਿ ਕੀ ਹੈ ਕਿ ਜੋ ਵੀ ਇੱਕ ਕਮਿਊਨਿਟੀ ਬਣਨੀ ਚਾਹੀਦੀ ਸੀ, ਆਪਾਂ ਕਮਿਊਨਿਟੀ ਦੇ ਵਿੱਚ ਨਹੀਂ ਹੈ। ਕਮਿਊਨਿਟੀ ਜਿਹੜੀ ਆਪਾਂ ਕ੍ਰੀਏਟ ਕਰਨੀ ਸੀ ਉਹ ਆਪਾਂ ਕਮਿਊਨਿਟੀਜ਼ ਕ੍ਰੀਏਟ ਹੀ ਨਹੀਂ ਕਰ ਪਾਏ। ਚਾਹੇ ਉਹ ਸੜਕਾਂ ਦੇ ਵਿੱਚ ਹੁਣ ਖੱਡੇ ਪਏ ਨੇ, ਟੋਏ ਪਏ ਨੇ, ਸਾਰੇ ਆਪਣੇ ਘਰ ਬੈਠ ਕੇ ਗੱਲ ਤਾਂ ਜ਼ਰੂਰ ਕਰਦੇ ਨੇ ਕਿ ਮੀਨਜ਼ ਕਿੰਨਾ ਬੁਰਾ ਹਾਲ ਹੈ, ਕਿੰਨਾ ਕੁਛ ਚੀਜ਼ਾਂ ਕਿ ਕਿਸ ਤਰ੍ਹਾਂ ਹੋ ਗਈਆਂ ਅਤੇ ਕਿਸ ਤਰ੍ਹਾਂ ਠੀਕ ਹੋਣਗੀਆਂ, ਇਹ ਸਰਕਾਰਾਂ ਕਰਨ। ਪਰ ਉਹ ਜਿਹੜੀਆਂ ਗੌਰਮੈਂਟ ਨੇ ਉਹ ਵੀ ਤਾਂ ਲੋਕਾਂ ਨੇ ਹੀ ਬਣਾਈਆਂ ਹੁੰਦੀਆਂ ਨੇ, ਅਤੇ ਲੋਕ ਹੀ ਉਹਦੇ 'ਚ ਹੁੰਦੇ ਨੇ। ਜਾਂ ਤਾਂ ਗੌਰਮੈਂਟ ਦੇ ਵਿੱਚ ਕੋਈ ਰੱਬ ਹੋਣ, ਫਿਰ ਤਾਂ ਆਪਾਂ ਗੌਰਮੈਂਟ ਨੂੰ ਕਹਿ ਸਕਦੇ ਹਾਂ। ਕਿਉਂਕਿ ਗੌਰਮੈਂਟ ਦੇ ਵਿੱਚ ਵੀ ਜਿਹੜੇ ਉਹਨਾਂ ਵੋਟ ਪੈਂਦੀ ਹੈ, ਕੋਈ ਪਾਰਟੀ ਜਿੱਤਦੀ ਹੈ, ਜਦੋਂ ਕੋਈ ਪਾਰਟੀ ਜਿਹੜੀ ਜਿੱਤਦੀ ਹੈ ਉਹ ਵੀ ਇਨਸਾਨ ਹੀ ਹੁੰਦੇ ਨੇ। ਉਹਨਾਂ ਨਾਲ ਜਾ ਕੇ ਸਾਨੂੰ ਫਰਦਰ ਗੱਲ ਕਰਨੀ ਪੈਂਦੀ ਹੈ ਕਿ ਜੀ ਇਹ ਸਾਡਾ ਏਰੀਆ, ਇਹ ਸਾਡਾ ਕੰਮ ਹੈ, ਅਤੇ ਇਸ ਕੰਮ ਜਿਹੜੀ ਸਾਡੀ ਡਿਵੈਲਪਮੈਂਟ ਹੋਣ ਵਾਲੀ ਹੈ, ਫਿਰ ਜਾ ਕੇ ਡਿਵੈਲਪਮੈਂਟ ਹੁੰਦੀ ਹੈ। ਜੇ ਤੁਸੀਂ ਕਹੋ ਕਿ ਆਪਣੇ ਜਿਹੜਾ ਹੁਣ ਕੋਈ ਬੰਦਾ ਕੁਰਸੀ 'ਤੇ ਵੀ ਬੈਠਾ, ਹੁਣ ਕੁਰਸੀ 'ਤੇ ਬੈਠੇ ਬੰਦੇ ਨੂੰ ਨਹੀਂ ਪਤਾ ਕਿ ਕਿੰਨੇ ਲੋਕ ਨੇ, ਕਿੰਨੇ ਹਜ਼ਾਰ ਲੋਕ ਹੁੰਦੇ ਨੇ ਇੱਕ ਬੰਦੇ ਦੇ ਅੰਡਰ। ਉਹ ਕਿਸ ਤਰ੍ਹਾਂ ਅਸੈਸ ਕਰੇਗਾ ਸਾਰੇ ਏਰੀਏ ਨੂੰ? ਕਿਸ ਤਰ੍ਹਾਂ ਉਹਨੂੰ ਪਤਾ ਲੱਗੇਗਾ ਕਿ ਕਿਹੜਾ ਬੰਦਾ ਠੀਕ ਹੈ, ਕਿਹੜਾ ਗਲਤ ਹੈ, ਕਿਹੜਾ ਬੰਦਾ ਐਜੂਕੇਟਡ ਹੈ, ਕਿਹੜਾ ਬੰਦਾ ਐਜੂਕੇਟਡ ਨਹੀਂ ਹੈ? ਮੀਨਜ਼ ਉਹ ਜਿਹੜਾ ਪਤਾ ਲੱਗਣਾ ਉਹ ਇੱਕ ਆਮ ਲੋਕਾਂ ਤੋਂ ਹੀ ਪਤਾ ਲੱਗਦਾ। ਜਿਹੜੇ ਬੰਦੇ ਅੱਜ ਦੇ ਦੌਰ ਦੇ ਐਜੂਕੇਟਡ ਬੰਦੇ ਸੀ, ਉਹਨਾਂ ਦਾ ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਕਮਿਊਨਿਟੀ ਸੈਂਟਰ ਜੋ ਜੇ ਬਣ ਜਾਂਦੇ, ਜਾਂ ਹੁਣ ਇੱਕ ਕਮਿਊਨਿਟੀਜ਼ ਹੀ ਕ੍ਰੀਏਟ ਹੋ ਜਾਣ। ਜਿੱਦਾਂ ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਕਹਿ ਲਓ ਕਿ ਕਮਿਊਨਿਟੀਜ਼ ਹੁੰਦੀਆਂ ਨੇ, ਉਸ ਦੇ ਵਿੱਚ ਉਹ ਸਭ ਰਲ ਮਿਲ ਕੇ ਕੰਮ ਵੀ ਕਰਦੇ ਨੇ। ਅਤੇ ਪਰ ਉਹ ਜਿਹੜੀਆਂ ਚੀਜ਼ਾਂ ਆਉਂਦੀਆਂ ਕਿੱਥੋਂ ਨੇ, ਉਹ ਜਦੋਂ ਮੀਨਜ਼ ਇੱਕ ਸਮਾਜ ਦੇ ਵਿੱਚ ਇੱਕ ਜਿਹੜਾ ਲੈਵਲ ਜਦੋਂ ਆਪਣੇ ਬ੍ਰੇਨ ਦਾ ਬਣ ਜਾਂਦਾ, ਉਹ ਮੀਨਜ਼ ਲੈਵਲ ਕਿਸ ਤਰ੍ਹਾਂ ਬਣੇਗਾ? ਜੋ ਲੈਵਲ ਆਪਣਾ ਬ੍ਰੇਨ ਦਾ ਤਾਂ ਹੀ ਬਣੇਗਾ ਜੇ ਆਪਾਂ ਮੀਨਜ਼ ਜਿਹੜਾ ਸ਼ਬਦ ਆਪਾਂ ਯੂਜ਼ ਕੀਤਾ ਰਿਸਪੈਕਟ, ਜੇ ਰਿਸਪੈਕਟ ਆਪਾਂ ਸ਼ਬਦ ਸਾਡਾ ਰਿਸਪੈਕਟ ਜਿਹੜਾ ਸ਼ਬਦ ਹੈ ਉਹ ਜੇ ਸਾਡੇ ਦਿਮਾਗ 'ਚ ਹੋਏਗਾ, ਅਤੇ ਫਿਰ ਉਹ ਪਹਿਲੀ ਗੱਲ ਤਾਂ ਸਾਡਾ ਬ੍ਰੇਨ ਟ੍ਰੇਨਡ ਹੋ ਜਾਏਗਾ ਕਿ ਅਸੀਂ ਰਿਸਪੈਕਟ ਨਾਲ ਬੋਲਣਾ। ਜਦੋਂ ਅਸੀਂ 18 19 ਸਾਲ 20 ਸਾਲ 21 22 ਸਾਲ ਤੱਕ ਸਾਡਾ ਬ੍ਰੇਨ ਦੇ ਵਿੱਚ ਸ਼ਬਦ ਪੂਰੀ ਤਰ੍ਹਾਂ ਫੀਡ ਹੋ ਗਿਆ ਕਿ ਰਿਸਪੈਕਟ ਜਿਹੜੀ ਹੈ ਬਹੁਤ ਜ਼ਰੂਰੀ ਹੈ, ਫਿਰ ਉਸ ਤੋਂ ਬਾਅਦ ਕੀ ਆ ਕਿ ਇੱਕ ਅੱਗੇ ਆਪਣੇ ਥੋੜ੍ਹਾ ਜਿਹਾ ਜਿਹੜਾ ਫਰੈਂਡ ਸਰਕਲ ਬਣੇਗਾ। ਹੁਣ ਜੋ ਸ਼ਬਦ ਸਾਡੇ ਬ੍ਰੇਨ 'ਚ ਆ ਉਹਦੇ ਹਿਸਾਬ ਨਾਲ ਹੀ ਫਰੈਂਡ ਸਰਕਲ ਬਣੇਗਾ ਨਾ। ਜੇ ਹੁਣ ਕੋਈ ਬੰਦਾ ਮੀਨਜ਼ ਕੋਈ ਕੰਮਕਾਰ ਕਰ ਰਿਹਾ, ਮੰਨ ਲਓ, ਜੋ ਉਹਦਾ ਕੰਮਕਾਰ ਬ੍ਰੇਨ 'ਚ ਹੈ ਉਸ ਤਰ੍ਹਾਂ ਦੇ ਬੰਦਿਆਂ ਦੇ ਨਾਲ ਹੀ ਉਹ ਕੰਟੈਕਟ ਕਰੇਗਾ। ਜੇ ਆਪਣੇ ਹੁਣ ਸ਼ਬਦ ਰਿਸਪੈਕਟ ਹੈ ਅਤੇ ਆਪਾਂ ਮੀਨਜ਼ ਆਪਣੇ ਆਪ ਦੇਖਾਂਗੇ ਕਿ ਯਾਰ ਕਿਹੜੇ ਬੰਦੇ ਰਿਸਪੈਕਟਡ ਨੇ, ਆਪਾਂ ਥੋੜ੍ਹਾ ਜਿਹਾ
ਉਹਨਾਂ ਨੂੰ ਬੁਲਾਈਏ ਅਤੇ ਆਪਾਂ ਦੇਖੀਏ ਕਿ ਇੱਕ ਸਮਾਜ ਨੂੰ ਆਪਾਂ ਬਣਾਈਏ, ਚੰਗਾ ਬਣਾਈਏ। ਜੇ ਸਾਨੂੰ ਸਾਡੇ ਕੋਲ ਜੇ ਕੋਈ ਲੋਕ ਰਿਸਪੈਕਟਡ ਹੋਣਗੇ ਤਾਂ ਫਿਰ ਹੀ ਅਸੀਂ ਅੱਗੇ ਫਰਦਰ ਕੁਛ ਨਾ ਕੁਛ ਕਰ ਸਕਾਂਗੇ। ਇੱਕ ਜਿਹੜਾ ਸਾਨੂੰ ਵਰਡ ਹੈ ਉਹ ਮੀਨਸ ਟ੍ਰਿਗਰ ਕਰਦਾ ਹੈ ਕਿ ਕਿਸ ਤਰ੍ਹਾਂ ਦੇ ਵਰਡ ਸਾਡੇ ਬ੍ਰੇਨ ਦੇ ਵਿੱਚ ਫੀਡ ਨੇ। ਜੇ ਹੁਣ ਮੀਨਸ ਸਾਡੇ ਬ੍ਰੇਨ ਦੇ ਵਿੱਚ ਵਰਡਸ ਤੁਸੀਂ ਕਹਿ ਲਓ, ਹੁਣ ਜਿਹੜੇ ਬੰਦੇ ਮੀਨਸ ਕੋਈ ਕੰਮ ਕਰਨਾ ਚਾਹੁੰਦੇ ਨੇ, ਕੋਈ ਬਿਜ਼ਨਸ ਕਰਨਾ ਚਾਹੁੰਦੇ ਨੇ, ਜੇ ਆਪਾਂ ਉਹਨਾਂ ਦੇ ਬ੍ਰੇਨ ਦੇ ਵਿੱਚ ਹੁਣ ਬਿਜ਼ਨਸ ਵਰਡ ਹੀ ਫੀਡ ਕਰ ਦਈਏ ਤਾਂ ਉਹ ਫਿਰ ਲਾਈਫ ਟਾਈਮ ਬਿਜ਼ਨਸ ਹੀ ਦੇਖਦੇ ਰਹਿੰਦੇ ਨੇ, ਕਿਹੜਾ ਬਿਜ਼ਨਸ ਕਰੀਏ, ਕਿੱਥੋਂ ਪੈਸਾ ਆਏਗਾ, ਮੀਨਸ ਕਿਸ ਤਰ੍ਹਾਂ ਜਿਹੜੀ ਰੈਪੂਟੇਸ਼ਨ ਸਮਾਜ 'ਚ ਬਣੇਗੀ। ਕਿਉਂਕਿ ਜੋ ਵਰਡ ਫੀਡ ਮੀਨਸ ਇਸ ਸਾਡੇ ਸਮਾਜ 'ਚ ਇਸ ਤਰ੍ਹਾਂ ਹੀ ਹੁੰਦਾ ਕਿ ਜਿਹੜੀ ਪਰਸਨੈਲਿਟੀ ਦੀ ਡਿਵੈਲਪਮੈਂਟ ਹੈ, ਇਸ ਦੇ ਬਾਰੇ ਨਹੀਂ ਕੋਈ ਗੱਲ ਕਰਦਾ। ਇਹ ਤਾਂ ਸਕੂਲ ਦੇ ਵਿੱਚ ਵੀ ਇੱਕ ਇੰਗਲਿਸ਼ 'ਚ ਲੈਕਚਰਸ ਹੁੰਦੇ ਨੇ, ਆਪਾਂ ਵੀ ਹੁਣ 2 ਸ਼ਬਦ ਤਾਂ ਇੰਗਲਿਸ਼ 'ਚ ਬੋਲ ਕੇ ਦੇਖ ਲੈਂਦੇ ਹਾਂ ਕਿ ਇੰਗਲਿਸ਼ ਬੰਦੇ ਨੂੰ ਕਿੰਨੀ ਕੁ ਸਮਝ ਆਉਂਦੀ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਆਪਾਂ ਇਸ ਦੇਸ਼ ਦੇ ਜਿਸ ਤਰ੍ਹਾਂ ਰਹਿਣ ਵਾਲੇ ਹਾਂ, ਸਾਡੇ ਜਿਹੜੇ ਬ੍ਰੇਨ ਨੇ ਉਹ ਮੀਨਸ ਆਪਣੀ ਲੈਂਗੁਏਜ ਹੀ ਸਮਝਣਗੇ। ਉਹ ਜਿਹੜੀ ਬਾਹਰ ਦੀ ਲੈਂਗੁਏਜ ਆ ਉਹ ਸਾਨੂੰ ਸਮਝ ਤਾਂ ਆ ਜਾਏਗੀ, ਪਰ ਸਾਡੇ ਉਹ ਬ੍ਰੇਨ ਤੱਕ ਨਹੀਂ ਪਹੁੰਚਣੀ ਕਿ ਇਹ ਗੱਲ ਕਿਸ ਤਰੀਕੇ ਨਾਲ, ਇਸ ਤਰੀਕੇ ਨਾਲ ਜਿਹੜੀ ਆਪਣੀ ਬੋਲੀ ਆ, ਜੇ ਆਪਾਂ ਉਸ ਦੇ ਵਿੱਚ ਗੱਲ ਸਾਨੂੰ ਸਾਰਿਆਂ ਤੋਂ ਸਭ ਤੋਂ ਜ਼ਿਆਦਾ ਸਮਝ ਆਉਂਦੀ। ਜਿਸ ਤਰ੍ਹਾਂ ਆਪਾਂ ਇੱਕ ਐਗਜ਼ਾਮਪਲ ਸੀ ਆਪਣੀ ਜਿਹੜੀਆਂ ਪਿਛਲੀਆਂ ਟਾਕਸ ਨੇ, ਪਿੱਛੇ ਲੰਘੀਆਂ ਟਾਕਸ ਜਿਹੜੇ ਐਪੀਸੋਡਸ ਨੇ, ਉਹਦੇ ਵਿੱਚ ਵੀ ਆਪਾਂ ਗੱਲ ਕੀਤੀ ਸੀ ਕਿ ਇੱਕ ਸ਼ਬਦ ਮੇਰੇ ਵੀ ਬ੍ਰੇਨ 'ਚੋਂ ਨਿਕਲ ਗਿਆ ਸ਼ਬਦ ਕਿ ਜਿਹੜਾ ਸ਼ਬਦ ਸੀ ਉਹ ਆਪਾਂ ਜਦੋਂ ਇੰਗਲਿਸ਼ 'ਚ ਬੋਲੀਏ ਤਾਂ ਉਹਦੀ ਕੋਈ ਗੱਲ ਨਹੀਂ ਸਮਝ ਆਉਂਦੀ ਸੀ। ਜਦੋਂ ਆਪਾਂ ਸ਼ਬਦ ਜਿਹੜਾ ਪੰਜਾਬੀ 'ਚ ਗੱਲ ਕਰਦੇ ਸੀ ਤਾਂ ਉਹ ਗੱਲ ਨੋਰਮਲ ਲੱਗਦੀ ਸੀ। ਅਤੇ ਇਸ ਤਰੀਕੇ ਨਾਲ ਸਾਡੀ ਜਿਹੜੀ ਗੱਲਬਾਤ ਆ, ਜਿਹੜੀ ਰੋਜ਼ਾਨਾ ਦੀ ਗੱਲਬਾਤ ਆ, ਇਹੀ ਮੀਨਸ ਡਿਵੈਲਪਮੈਂਟ ਵੱਲ ਬੰਦੇ ਨੂੰ ਲੈ ਕੇ ਜਾਏਗੀ। ਕੋਈ ਸਾਨੂੰ ਬੁੱਕਸ ਜਿਹੜੀਆਂ ਡਿਵੈਲਪਮੈਂਟ ਵੱਲ ਲੈ ਕੇ ਨਹੀਂ ਜਾ ਸਕਦੀਆਂ ਕਿਸੇ ਪ੍ਰਕਾਰ ਦੀ। ਸਾਨੂੰ ਜੇ ਕਹੀਏ ਕੋਈ ਬਾਹਰੋਂ ਤੁਸੀਂ ਬੁਲਾ ਲਓ ਜੋ ਤੁਹਾਡੀ ਪਰਸਨੈਲਿਟੀ ਡਿਵੈਲਪ ਕਰ ਦੇਣਗੇ ਲੈਕਚਰਸ ਦੇ ਕੇ ਇੰਗਲਿਸ਼ 'ਚ, ਉਹ ਵੀ ਨਹੀਂ ਕਰ ਸਕਦੇ। ਕਿਉਂਕਿ ਇੰਗਲਿਸ਼ 'ਚ ਜੋ ਕੋਈ ਲੈਕਚਰ ਸੁਣੇਗਾ ਅਤੇ ਉਹ ਕਿੰਨਾ ਕੁ ਟਾਈਮ ਯਾਦ ਰਹੇਗਾ ਸਾਨੂੰ। ਹੁਣ ਆਪਾਂ ਅੱਜ ਰਿਸਪੈਕਟ ਦੀ ਗੱਲ ਕੀਤੀ ਹੈ, ਅਤੇ ਰਿਸਪੈਕਟ ਦੀ ਗੱਲ ਜਿਹੜੀ ਆਪਾਂ ਕੀਤੀ, ਕੀ ਮਤਲਬ ਆ, ਕਿਸ ਤਰ੍ਹਾਂ ਇਹ ਸਾਡੇ ਫੀਡ ਹੋਏਗਾ, ਕਿਸ ਤਰ੍ਹਾਂ ਲੋਕਾਂ ਦੇ ਵਿੱਚ ਇੱਕ ਕਮਿਊਨਿਟੀਜ਼ ਬਣਦੀਆਂ ਨੇ ਚੰਗੀਆਂ। ਇਹ ਮੀਨਸ ਜਿਹੜੀਆਂ ਗੱਲਾਂ ਨੇ ਯਾਦ ਰਹਿਣਗੀਆਂ। ਇਹੀ ਜੇ ਆਪਾਂ ਮੀਨਸ ਇੱਕ ਇੰਗਲਿਸ਼ ਟਾਕ ਸ਼ੁਰੂ ਕਰ ਦਈਏ, ਉਹ ਚੀਜ਼ਾਂ ਨਹੀਂ। ਤੁਸੀਂ ਜਿਹੜੇ ਬੱਚੇ ਨੇ ਉਹਨਾਂ ਦੇ ਨਾਲ ਘਰੇ ਤੁਸੀਂ ਗੱਲ ਕਰਕੇ ਵੀ ਦੇਖ ਸਕਦੇ ਹਾਂ ਕਿ ਮੀਨਸ ਅਸੀਂ ਵੀ ਸਕੂਲਾਂ 'ਚ ਪੜ੍ਹੇ ਹਾਂ, ਸਕੂਲਾਂ ਦੀਆਂ ਸਾਨੂੰ ਹੁਣ ਬੁੱਕਸ ਯਾਦ ਹੀ ਨਹੀਂ ਕਿ ਕੀ ਬੁੱਕਸ 'ਚ ਲਿਖਿਆ ਹੋਇਆ ਸੀ, ਕੀ ਨਹੀਂ ਲਿਖਿਆ ਹੋਇਆ ਸੀ। ਹੁਣ ਜ਼ਰੂਰ ਲੋਕਾਂ ਤੋਂ ਸੁਣਦੇ ਹਾਂ ਕਿ ਜਿਹੜੀ ਆਪਣੀ ਹਿਸਟਰੀ ਹੈ ਉਹ ਨਹੀਂ ਇਨਵੋਲਵ ਹੈਗੀ ਉਹਦੇ ਕਿਤਾਬਾਂ ਦੇ ਵਿੱਚ, ਹੋਰ ਮੁਲਕਾਂ ਦੀ ਹਿਸਟਰੀ ਹੈ। ਪਰ ਜਦੋਂ ਅਸੀਂ 6-7 'ਚ ਪੜ੍ਹਦੇ ਸੀ ਸਾਨੂੰ ਤਾਂ ਮੀਨਸ ਕੁਛ ਨਹੀਂ ਸੀ ਯਾਦ ਰਹਿੰਦਾ। ਇੱਕ ਇਹ ਹੁੰਦਾ ਸੀ ਕਿ ਫਟਾਫਟ ਯਾਦ ਕਰ ਲਓ ਅਤੇ ਐਗਜ਼ਾਮ ਦੇ ਆਓ ਅਤੇ ਪਾਸ ਹੋ ਜਾਓ। ਇਸ ਤਰੀਕੇ ਨਾਲ ਉਹ ਜਿਹੜੀ ਇੰਗਲਿਸ਼ ਦੀ ਜਿਹੜੀ ਭਾਸ਼ਾ ਹੈ ਉਹ ਸਿਰਫ ਇੱਕ ਐਗਜ਼ਾਮ ਦੇਣ ਤੱਕ ਹੀ ਹੁੰਦੀ ਹੈ, ਪਾਸ ਹੋਣ ਤੱਕ ਹੁੰਦੀ ਹੈ। ਜਿਹੜੀ ਸਾਡੀ ਆਪਣੀ ਭਾਸ਼ਾ ਹੈ ਇਹ ਸਾਨੂੰ ਲਾਈਫ ਟਾਈਮ ਯਾਦ ਰਹਿੰਦੀ ਹੈ, ਅਤੇ ਲਾਈਫ ਟਾਈਮ ਹੀ ਉਹ ਵਰਡਸ ਯਾਦ ਰਹਿੰਦੇ ਨੇ। ਇਸ ਤਰੀਕੇ ਨਾਲ ਆਪਾਂ ਜਿਹੜੀ ਗੱਲਬਾਤ ਹੈ ਸਾਰੀ ਇਸ ਕਰਕੇ ਪੰਜਾਬੀ 'ਚ ਕਰਦੇ ਹਾਂ ਕਿ ਜਿਹੜਾ ਅੱਜ ਦਾ ਆਪਣਾ ਜਿਹੜਾ ਟਾਕ ਹੈ, ਇਸ ਕਰਕੇ ਉਹ ਪੰਜਾਬੀ ਵਿੱਚ ਹੀ ਸਾਰੀਆਂ ਟਾਕਸ ਕੀਤੀਆਂ ਨੇ, ਅਤੇ ਤਾਂ ਕਿ ਜਿਹੜੀ ਗੱਲਬਾਤ ਆਪਾਂ ਕਰ ਰਹੇ ਹਾਂ ਉਹ ਕਿਸੇ ਨਾ ਕਿਸੇ ਤਰੀਕੇ ਜਿਹੜੀ ਯਾਦ ਆਪਾਂ ਨੂੰ ਹੋਏ। ਕਿਉਂਕਿ ਇਹ ਟਾਕਸ ਉਹਨਾਂ ਨੂੰ ਜ਼ਿਆਦਾ ਬੈਨੀਫਿਸ਼ਲ ਹੁੰਦੀਆਂ ਨੇ ਜਿਨ੍ਹਾਂ ਨੇ ਹਜੇ ਨੌਲੇਜ ਗੇਨ ਕਰਨੀ ਹੈ। ਕਿਉਂਕਿ ਜਿਹੜੇ ਲੋਕਾਂ ਨੇ ਨੌਲੇਜ ਗੇਨ ਕਰ ਚੁੱਕੇ ਨੇ ਨਾ, ਉਹਨਾਂ ਨੂੰ ਮੀਨਸ ਨਹੀਂ ਫਰਕ ਕੋਈ। ਉਹਨਾਂ ਨੂੰ ਤਾਂ ਗੱਲਾਂ ਮੀਨਸ ਸਿਰਫ ਨੋਰਮਲ ਗੱਲਾਂ ਲੱਗਣਗੀਆਂ ਕਿ ਇਹ ਇੱਕ ਨੋਰਮਲ ਗੱਲਾਂ ਨੇ, ਇਹਨਾਂ ਦਾ ਕੀ ਸੁਣਨਾ। ਕਿਉਂਕਿ ਉਹ ਬੰਦੇ ਸਹੀ ਵੀ ਹੁੰਦੇ ਨੇ, ਗੱਲਾਂ ਆਪਾਂ ਨੋਰਮਲ ਨੇ। ਪਰ ਜਿਨ੍ਹਾਂ ਨੇ ਹਜੇ ਨੌਲੇਜ ਹਾਸਲ ਨਹੀਂ ਕੀਤੀ, ਜਿਹੜੇ ਨਵੇਂ ਨੇ, ਕੋਈ 20-25 ਸਾਲ ਜਾਂ ਤੁਸੀਂ ਕਹਿ ਲਓ ਕਿ 18-19 ਸਾਲ ਵਾਲੇ, ਉਹਨਾਂ ਨੂੰ ਇਹ ਚੀਜ਼ਾਂ ਬਹੁਤ ਫਾਇਦੇਮੰਦ ਹੋ ਸਕਦੀਆਂ ਨੇ ਜੇ ਉਹਨਾਂ ਦੇ ਅੱਜ ਦਾ ਜਿਹੜਾ ਆਪਣਾ ਟੌਪਿਕ ਸੀ ਰਿਸਪੈਕਟ, ਜੇ ਰਿਸਪੈਕਟ ਉਹਨਾਂ ਨੇ ਅੱਜ ਦਾ ਵਰਡ ਆਪਣੇ ਬ੍ਰੇਨ 'ਚ ਰੱਖ ਲਿਆ ਅਤੇ ਜੇ ਰਿਸਪੈਕਟ 'ਤੇ ਚੱਲਣਾ ਸ਼ੁਰੂ ਕਰਤਾ ਅਤੇ ਉਹਨਾਂ ਦੀ ਲਾਈਫ ਦੇ ਵਿੱਚ ਜਿਹੜੇ ਲਿੰਕਸ ਜਿਹੜੇ ਆ ਉਹ ਵੀ ਚੰਗੇ ਬਣਨਗੇ। ਐਜੂਕੇਟਡ ਬੰਦੇ ਉਹਨਾਂ ਨੂੰ ਲਾਈਕ ਵੀ ਕਰਨਗੇ। ਜੇ ਉਹਨਾਂ ਨੂੰ ਜੋਬਸ ਦੀ ਲੋੜ ਆ ਉਹ ਵੀ ਉਹਨਾਂ ਨੂੰ ਆਸਾਨੀ ਨਾਲ ਮਿਲ ਜਾਣਗੀਆਂ। ਕਿਉਂਕਿ ਆਪਾਂ ਰਿਸਪੈਕਟਡ ਬੰਦੇ ਨੂੰ ਰੱਖਾਂਗੇ ਜੋ ਆਪਾਂ ਨੂੰ ਠੀਕ ਬੋਲੇ, ਧਿਆਨ ਨਾਲ ਬੋਲੇ। ਜਿਹੜੇ ਬੰਦੇ ਬਿਜ਼ਨਸ ਜਿਨ੍ਹਾਂ ਨੇ ਕੀਤਾ ਸਟਾਰਟ, ਉਹਨਾਂ ਦਾ ਬਿਜ਼ਨਸ ਵੀ ਅੱਗੇ ਗਰੋ ਹੋਏਗਾ ਸਿਰਫ ਇਸ ਸ਼ਬਦ ਦੇ ਕਾਰਨ ਹੀ। ਜੇ ਆਪਾਂ ਇਹ ਸਿਰਫ ਇੱਕ ਸ਼ਬਦ ਆਪਣੇ ਜਿਹੜਾ ਦਿਮਾਗ ਦੇ ਵਿੱਚ ਰੱਖ ਲਿਆ, ਅਤੇ ਇਸ ਤਰੀਕੇ ਨਾਲ ਜਿਹੜੀ ਲਾਈਫ ਟਾਈਮ ਜਿਹੜੀਆਂ ਅੱਗੇ ਵੀ ਸੋਸ਼ਲ ਲਿੰਕਸ ਨੇ ਸਾਡੇ, ਜਾਂ ਕਿਤੇ ਬੈਠਣਾ ਉੱਠਣਾ ਆ, ਆਪਣੇ ਕੋਈ ਘਰੇ ਆਉਂਦਾ ਜਾਂਦਾ ਆ, ਉੱਥੇ ਵੀ ਇਹ ਚੀਜ਼ਾਂ ਕੰਮ ਆਉਂਦੀਆਂ ਨੇ।
ਮੀਨਜ਼ ਬਹੁਤ ਲੋਕ ਹੋਣਗੇ ਜਿਹੜੇ 100 ਦੇ ਵਿੱਚੋਂ ਤਾਂ ਤੁਸੀਂ ਕਹਿ ਲਓ ਕਿ 50% ਤਾਂ ਮੈਂ ਲੋਕ ਦੇਖੇ ਹੋਏ ਨੇ ਕਿ ਜਿਨ੍ਹਾਂ ਨੂੰ ਮੀਨਜ਼ ਗੱਲ ਕਰਦੇ ਬਿਲਕੁਲ ਪਤਾ ਨਹੀਂ ਲੱਗਦਾ ਕਿ ਇਹ ਚੀਜ਼ਾਂ ਦੂਸਰਿਆਂ ਨੂੰ ਹਰਟ ਹੋ ਸਕਦੀਆਂ ਨੇ, ਦੂਸਰੇ ਦੇ ਦਿਮਾਗ 'ਤੇ ਬੋਝ ਪੈ ਸਕਦਾ ਹੈ ਕਿ ਸਾਨੂੰ ਗੱਲ ਹੈ ਜਿਹੜੀ ਧਿਆਨ ਨਾਲ ਕਰਨੀ ਚਾਹੀਦੀ ਆ, ਦੂਸਰੇ ਦੇ ਘਰ ਦੇ ਵਿੱਚ ਝਗੜਾ ਬਣ ਸਕਦਾ, ਦੂਸਰੇ ਦੀ ਲਾਈਫ ਖਰਾਬ ਹੋ ਸਕਦੀ ਹੈ। ਬਹੁਤ ਘੱਟ 50% ਮੈਂ ਲੋਕ ਇੱਦਾਂ ਦੇਖੇ ਜਿਹੜੇ ਜੋ ਆਉਂਦਾ ਉਹੀ ਆਪਣੇ ਮੂੰਹ 'ਤੇ ਬੋਲ ਦਿੰਦੇ ਨੇ, ਉਹ ਦੇਖਦੇ ਵੀ ਨਹੀਂ, ਚਾਹੇ 4 ਬੰਦੇ ਖੜੇ ਨੇ 10 ਖੜੇ ਨੇ, ਉਹ ਆਪਣੀ ਰੈਪੂਟੇਸ਼ਨ ਵੀ ਡਾਊਨ ਕਰ ਦਿੰਦੇ ਨੇ ਤਾਂ ਦੂਸਰੇ ਬੰਦੇ ਦੀ ਵੀ ਰੈਪੂਟੇਸ਼ਨ ਡਾਊਨ ਕਰ ਦਿੰਦੇ ਨੇ। ਨਾ ਤਾਂ ਉਹਨਾਂ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਕਿ ਕਿਹੜੇ ਬੰਦੇ ਦੀ ਕਿੰਨੀ ਐਜੂਕੇਸ਼ਨ ਆ, ਇੱਕ ਐਜੂਕੇਟਡ ਬੰਦਾ ਕਿੰਨਾ ਇੰਪੋਰਟੈਂਟ ਹੈ ਸਮਾਜ ਵਾਸਤੇ। ਅਤੇ ਮੀਨਜ਼ ਉਹਨਾਂ ਨੂੰ ਇਹ ਚੀਜ਼ਾਂ ਦਾ ਵੀ ਨਹੀਂ ਪਤਾ ਹੁੰਦਾ ਕਿ ਜਿਹੜਾ ਇੱਕ ਐਜੂਕੇਟਡ ਬੰਦਾ ਹੀ ਅੱਗੇ ਜਿਹੜੀ ਸੁਸਾਇਟੀ ਨੂੰ ਡਿਵੈਲਪ ਕਰਦਾ। ਜੇ ਮੀਨਜ਼ ਕੋਈ ਹਾਰਡ ਵਰਕਰ ਬੰਦੇ ਵੀ ਨੇ, ਹਾਰਡ ਵਰਕਰ ਦਾ ਵੀ ਨਹੀਂ ਪਤਾ ਹੁੰਦਾ ਕਿ ਜਿਹੜੇ ਹਾਰਡ ਵਰਕਰ ਨੇ ਕਿੰਨਾ ਹਾਰਡ ਵਰਕ ਕਰ ਰਹੇ ਨੇ, ਇਹਨਾਂ ਦੇ ਸਿਰ 'ਤੇ ਵੀ ਦੇਸ਼ ਖੜ੍ਹਾ, ਜਿਹੜਾ ਹਾਰਡ ਵਰਕਰ ਦੇ ਸਿਰ 'ਤੇ। ਹੁਣ ਤੁਸੀਂ ਕਹਿ ਲਓ ਸਾਰਾ ਦੇਸ਼ ਹੈ ਜਿਹੜਾ ਹਾਰਡ ਵਰਕਰ ਦੇ ਸਿਰ 'ਤੇ ਹੀ ਖੜ੍ਹਾ, ਕਿਉਂਕਿ ਜਿੰਨਾ ਕੰਮ ਹੈ ਹਾਰਡ ਵਰਕਰ ਨੇ ਕਰਨਾ, ਐਜੂਕੇਟਡ ਬੰਦੇ ਨੇ ਤਾਂ ਸਿਰਫ ਗਾਈਡ ਕਰਨਾ ਹੁੰਦਾ। ਜਾਂ ਤਾਂ ਐਜੂਕੇਟਡ ਬੰਦਾ ਗਾਈਡ ਕਰਦਾ ਜੇ ਕਿਸੇ ਜੋਬ 'ਤੇ ਹੋਵੇ, ਅਤੇ ਨਹੀਂ ਤਾਂ ਫਿਰ ਜੋ ਆਪਣੀ ਸੁਸਾਇਟੀ ਆ, ਸੁਸਾਇਟੀ ਨੂੰ ਡਿਵੈਲਪ ਕਰਨ ਦੇ ਵਿੱਚ ਐਜੂਕੇਟਡ ਬੰਦੇ ਦਾ ਜਿਹੜਾ ਸਭ ਤੋਂ ਵੱਡਾ ਰੋਲ ਹੁੰਦਾ। ਕਿਉਂਕਿ ਐਜੂਕੇਟਡ ਬੰਦੇ ਨੂੰ ਕੋਈ ਸਮਝਾਉਣ ਦੀ ਲੋੜ ਨਹੀਂ ਪੈਂਦੀ, ਉਹਨੇ ਪਹਿਲਾਂ ਹੀ ਉਹਨਾਂ ਦੀਆਂ ਜਿਹੜੀਆਂ ਪਰਸਨੈਲਿਟੀਜ਼ ਨੇ ਡਿਵੈਲਪ ਹੁੰਦੀਆਂ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਆਪਾਂ ਜਿੱਥੇ ਵੀ ਜਾਣਾ ਕੋਈ ਲੜਾਈ ਝਗੜਾ ਨਹੀਂ ਪੈਣਾ ਚਾਹੀਦਾ, ਆਪਾਂ ਮੀਨਜ਼ ਰਿਸਪੈਕਟ ਦੇ ਨਾਲ ਗੱਲ ਕਰਨੀ ਹੈ। ਰਿਸਪੈਕਟ ਦਾ ਉਹਨਾਂ ਨੂੰ ਪਤਾ ਹੁੰਦਾ, ਮਤਲਬ ਪਤਾ ਹੁੰਦਾ, ਲੋਕਾਂ ਦੀ ਇੰਪੋਰਟੈਂਸ ਪਤਾ ਹੁੰਦੀ, ਚਾਹੇ ਬਿਲਕੁਲ ਗਰੀਬ ਬੰਦਾ ਉਹਦੀ ਵੀ ਉਹਨੂੰ ਇੰਪੋਰਟੈਂਸ ਪਤਾ ਹੁੰਦੀ ਆ ਐਜੂਕੇਟਡ ਬੰਦੇ ਨੂੰ। ਜਿਹੜੇ ਹਾਰਡ ਵਰਕਰ ਨੇ ਉਹਨਾਂ ਦੀ ਇੰਪੋਰਟੈਂਸ ਪਤਾ ਹੁੰਦੀ, ਜਿਹੜੇ ਬਹੁਤ ਜ਼ਿਆਦਾ ਐਜੂਕੇਟਡ ਨੇ ਉਹਨਾਂ ਦੀ ਵੀ ਇੰਪੋਰਟੈਂਸ ਮੀਨਜ਼ ਜਿਹੜੇ ਐਜੂਕੇਟਡ ਬੰਦਿਆਂ ਨੂੰ ਪਤਾ ਹੁੰਦੀ ਆ। ਇਸ ਕਰਕੇ ਉਹਨਾਂ ਦਾ ਰੋਲ ਜਿਹੜਾ ਸਭ ਤੋਂ ਵੱਡਾ ਹੁੰਦਾ ਜੇ ਸਮਾਜ ਨੂੰ ਡਿਵੈਲਪ ਕਰਨ ਵਾਸਤੇ। ਇਸ ਤਰੀਕੇ ਨਾਲ ਆਪਾਂ ਅੱਜ ਇਹ ਗੱਲ ਕੀਤੀ ਹੈ ਕਿ ਜਿਹੜੀ ਰਿਸਪੈਕਟ ਹੈ ਉਹ ਕਿਸ ਤਰ੍ਹਾਂ ਸਾਡੇ ਜਿਹੜੇ ਸਮਾਜ ਨੂੰ ਡਿਵੈਲਪ ਕਰਦੀ ਹੈ, ਸੁਸਾਇਟੀ ਨੂੰ ਰੇਜ਼ ਕਰਦੀ ਹੈ। ਕਿਉਂਕਿ ਜੋ ਬੱਚੇ ਅੱਜ ਆਪਾਂ ਸਿਖਾਤੇ ਉਹ 10 ਸਾਲਾਂ ਬਾਅਦ ਜਦੋਂ ਉਹਨਾਂ ਦੀ ਏਜ ਆਈ, ਉਹਨਾਂ ਨੇ ਅੱਗੇ ਜਿਹੜਾ ਸੁਸਾਇਟੀ ਵਾਸਤੇ ਕੰਮ ਕਰਨਾ। ਅਤੇ ਸਾਨੂੰ ਜੇ ਅਸੀਂ 10 ਸਾਲਾਂ ਬਾਅਦ ਰਿਸਪੈਕਟਡ ਲੋਕ ਚਾਹੁੰਦੇ ਹਾਂ ਸੁਸਾਇਟੀ ਦੇ ਵਿੱਚ, ਤਾਂ ਸਾਨੂੰ ਆਪਣੇ ਬੱਚਿਆਂ ਨੂੰ ਅੱਜ ਤੋਂ ਹੀ ਇਹ ਗੱਲਾਂ ਦੱਸਣੀਆਂ ਸ਼ੁਰੂ ਕਰ ਦੇਣੀਆਂ ਕਿ ਰਿਸਪੈਕਟ ਦੀ ਇੰਪੋਰਟੈਂਸ ਕੀ ਹੈ ਅਤੇ ਕਿਸ ਤਰ੍ਹਾਂ ਇਹ ਲਾਈਫ 'ਚ ਕੰਮ ਕਰਦੀ ਹੈ, ਕਿਸ ਤਰ੍ਹਾਂ ਸਾਡੀ ਸੁਸਾਇਟੀ ਨੂੰ ਗਰੋ ਕਰਦੀ ਹੈ, ਅਤੇ ਕਿਸ ਤਰ੍ਹਾਂ ਜੇ ਸਾਡੀ ਸੁਸਾਇਟੀ ਗਰੋ ਹੋਏਗੀ ਤਾਂ ਜਿਹੜੀਆਂ ਰੋਡਸ ਵੀ ਗੁੱਡ ਹੋਣਗੀਆਂ ਅਤੇ ਸਾਡਾ ਜਿਹੜਾ ਇੱਕ ਲੈਵਲ ਵੀ ਰੇਜ਼ ਹੋ ਜਾਏਗਾ ਸੁਸਾਇਟੀ 'ਚ, ਅਤੇ ਸਾਨੂੰ ਫੋਰਨ ਕੰਟਰੀਜ਼ ਵੀ ਜਾਣ ਦੀ ਜ਼ਰੂਰਤ ਨਹੀਂ ਪਏਗੀ। ਇਹ ਗੱਲਾਂ ਜੇ ਤਾਂ ਹੀ ਹੋਣਗੀਆਂ ਜੇ ਮੀਨਜ਼ ਆਪਾਂ ਜਿਹੜੇ ਆਉਣ ਵਾਲਾ ਜਿਹੜਾ ਟਾਈਮ ਆ ਜੇ ਉਹਨੂੰ ਸੰਭਾਲਾਂਗੇ। ਉਹ ਟਾਈਮ ਸੰਭਾਲਣ ਵਾਸਤੇ ਸਾਨੂੰ ਮੀਨਜ਼ ਇਹੀ ਦੇਖਣਾ ਪਏਗਾ ਕਿ ਕਿਸ ਤਰੀਕੇ ਨਾਲ ਜਿਹੜੇ ਅੱਜ ਦੇ ਯੂਥ ਨੇ, ਅੱਜ ਦੇ ਜਿਹੜੇ ਅਡੋਲਸੈਂਟਸ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਆਪਾਂ ਪ੍ਰਿਪੇਅਰ ਕਰੀਏ ਕਿ ਇੱਕ ਆਉਣ ਵਾਲੇ ਸਮੇਂ ਸਾਨੂੰ ਚੰਗਾ ਸਮਾਜ ਮਿਲ ਸਕੇ। ਅਤੇ ਅੱਜ ਆਪਾਂ ਇੰਨੀ ਹੀ ਗੱਲਬਾਤ ਕਰਾਂਗੇ ਅਤੇ ਕੱਲ੍ਹ ਫਿਰ ਕੋਈ ਨਵਾਂ ਟੌਪਿਕ ਦੇਖਾਂਗੇ ਜਿਸ ਨਾਲ ਸਾਡਾ ਜਿਹੜਾ ਸਮਾਜ ਆ ਡਿਵੈਲਪ ਹੋ ਸਕੇ, ਸੁਸਾਇਟੀ ਜਿਹੜੀ ਆ ਉਹ ਡਿਵੈਲਪ ਹੋ ਸਕੇ। ਇਸ ਦੇ ਨਾਲ ਹੀ ਆਗਿਆ ਦਿਓ। ਬਹੁਤ ਬਹੁਤ ਧੰਨਵਾਦ।